पंजाब पंजाबीयत और खास करके सिखा बारे जे कोई गल करता है तो सुखपाल सिंह खहरा हूँ मैं तुम्हें गुनाह गिनाना सुखपाल सिंह खहरा दे अज जेल च क्यों है सू भी कहा गया कि बहुत सख्ती सख्ती की गई है जी कुछ भी नहीं मतलब निकी मोटी सहूलत नहीं नहीं चाहिए सहूलत इन्हें रखो तुम सहूलत सुखपाल सिंह खहरा ने तो यह झल लिया सर मैं परमात्मा अगर अरदास करदा कि भगवंत मान दी लत्त भी परमात्मा जान बख्शे क्योंकि शायद उस झल ना हो उन्हें कहें जी कि गुरदेव सिंह कॉल रिकॉर्ड से सुखपाल सिंह खहरा के ये सारा कुछ आया 2017 में 15 में नहीं आया ऑन रिकॉर्ड FIR जो नाम नहीं तो रौला पाने की लोड़ सी हाई कोर्ट गए सुप्रीम कोर्ट भी ये मिसगाइड किया जा रहा है कि सच्ची यही कोई गल हुई है उदो तुम हुआ बना लिया ये चीज़ के डर सी कोई चीज़ नहीं डर नहीं सगा देखो मलिशियस प्रोसिक्यूशन तो हमेशा डरू मोढ़े ते रख के सरकार चला रही है उन्होंने मोढ़े ते रख के परिवारक जिहड़ी जमीन आमदन आई कारोबार नहीं जिवें बहुत सारे लोगों के होर कारोबार होंगे पर जिहड़ा खर्चा गा कहिंदे 6 करोड़ करता 4 लाख इनकम टैक्स भरता सुखपाल सिंह खहरा का फोन जाता भी साडा बंदा गा ये केस नप दो कितों बोल रहे दिखाया कुछ ऐदां कोई दिखाई कितने लिखा यही एलीगेशन साढ़े पे कि जी गुरदेव सिंह ने फोन किया खहरे को खहरे ने फोन जो आई जी करता फिर आई जी भी चको हूँ उन्होंने पुछो कि जी तुहाडा की रोल है इस ड्रग के इलेक्शन तो असं लड़ते आ रहे 97 तो यह ड्रग भी काम कर रहा 2013-14 तो ये बारे तो कोई नहीं पता भी काम करता सर सर तुम अपने हम बाहरों आए हो की करके आए हो मैं की पता अदालत कोई परमिशन वास्ते लाया मेरे पिता जी ने बीमार ने उन्होंने अमेरिका या कैनेडा इलाज कराने वास्ते भी वह भी नहीं दी कोर्ट ने भी वो सारा कुछ सुन नहीं दी उन्होंने सानू सर पता नहीं किना की बोली जा रहे हो की गुमराह कर रहे हो पजल का आए थे सारे तो सारे ने आके नाश्ता नुश्ता चाह पीती तो मैंने कहना कि यार वो बंदा चाह पैसे नहीं ले रहा किसी को फिर मैं क्या सर इदा ना करो कुछ मोटा मोटा अमाउंट दस दो उन्हें सर उन्होंने मेरे तो पैसे नहीं ले उन्हों का की नाता खहरा नाल ड्रग्स केस में तो जेल अंदर डकया हो तो ग्राउंड लैवल तो इन्नी सपोर्ट मिल रही है अक्रॉस पार्टी लाइन अज तो मैं अचक तो मैं पिछले 2-3 दिन तक झाड़ू वाले के बहुत फोन आए सत श्रीकाल जी मैं रतनदीप सिंह धालीवाल स्वागत करते हैं एक होर खास मुलाकात लैके हाजिर हुए हाँ पिछले दिनों के पंजाब पुलिस वालों एक वड्डा एक्शन हो गया विधायक सुखपाल सिंह खहरा की चंडीगढ़ रिहायश तो गिरफ्तारी हुई ऐसे ही रिहायश तो जिते असी बैठे हाँ पर बहुत सारे जोड़े विवाद आ खड़े हो गए पहला जोड़ा विवाद ये खड़ा होया भी परिवार वालों खुल के सामने आ गए आरोप लाए गए भी साढ़े का घर के भी जिंदे कुंडे तोड़ के पुलिस ने सानू इको दम दबोचया तो दूजा वड्डा इल्जाम यह भी उन्होंने नाल चंडीगढ़ पुलिस नहीं सी फिर गल्लां होर निकल के सामने आईया FIR दे विच उन्हां दा नाम नहीं होर केस मुताबक गल्लां निकल के आईया तो कुछ खहरा परिवार के खिलाफ जां सुखपाल सिंह खहरा के खिलाफ प्रैस कॉन्फ्रेंस कीतियां गईयां एडवोकेट घूमण वल्लों हुण इह सारा मामला की है जानण दी असीं कोशिश करांगे इन्हां दा पक्ष लैण दी भी कोशिश करांगे दूजी धिर दा असीं तुहानूं पक्ष दिखाया गा क्योंकि बहुत सारियां गल्लां गईयां जिहड़ियां लोकां दे सामने होर तरीके नाल जा रहियां गईयां पर असल सच्चाई तो काफ़ी गल्ला दूर आ हुण सच ये बोल रहे आ दूजी धिर बोल रही है कौन सच बोल रहा इहदा फैसला लोगों ने करना जां अदालत ने करना गा साडे नाल मौजूद रहणगे महताब सिंह खहरा खहरा साहब स्वागत है सत श्री अकाल जी सत श्री अकाल रतन थैंक यू फॉर हैविंग मी जी तुहानूं सद्दिया सब तो पहला सवाल तो जी खहरा साहब यही आ एडवोकेट हरसिमरन घूमण सोडे ही हल्के दे ने सोडे ही खिलाफ उन्हां दे पिता जी ने चोण लड़ी पर जिहड़े उन्हां वल्लों एक वड्डे एलीगेशन लाए गए आ खास करके नशे नूं लैके जां ड्रग मनी नूं लैके उन्हां नूं लैके तुहानूं की कहना भी एक प्रश्न चिन्ह लग गया 2015-17 तों बाद फिर आके सुखपाल सिंह खहरा ते क्वेश्चन मार्क लग गया जां फिर तुहानूं टोटली लगदा गा भी इह पोलिटिकल वेंडेटा गा
सर किसी की गल तो मैं जवाब देने तो पहले आप समझिए कि साढ़े खिलाफ़ जो NDBS का केस है वह है कि 2015 35 नंबर FIR फाजिलका जिले में रजिस्टर की जाती है जी। सुखपाल सिंह खेरा का इस FIR नाम नहीं आता जी। 9 या 10 जन के खिलाफ परचा दर्ज होंगे, ट्रायल चलता है जी इस FIR जी। ट्रायल चलता है 2017 31-10-2017 तक, 31-10-2017 10 चो 9 जन 20-20 साल की सहद की कैद की जाती है जी। जब परचा दर्ज होंदा है तो कन्विक्शन होने तक अनेकों सप्लीमेंटरी चलान फाइल किए जाते हैं जी। उहदे विच सरदार सुखपाल सिंह खैरा का कित भी नाम नहीं आता। 31-10-2017 गुरदेव सिंह और जो बाकी अक्यूज से उन्होंने सारे सज़ा हो जाती है जी। उसी दिन सरदार सुखपाल सिंह खैरा समन किया जाता इस केस में जी। समनिंग के टाइम यह कहा जाता है कि जी जब असी तफ्तीश कर रहे सी जी, प्लीज़ समझिए आप हूँ मैं नहीं पता कि वकील को मिलकर आए हो तो उन्होंने तुम्हें किदा की सलाह दी होनी है, बट मैं तुम्हें लॉ समझा जी। जब एक परचा दर्ज हों तो एक इंसान को हिरासत में लिया जाता, वो पुलिस कस्टडी मिलती है, पुलिस को रिमांड मिलती जिदा पार्लेंस कहने, उस रिमांड में उन्होंने सवाल वगैरह पूछे जाते कि हाँ जी थोड़ा की लेना देना एक्सवाइज, उस तो बाद चलान पेश होंगे जी। वो चलान में लिखा जाता है कि पुलिस ने की तफ्तीश की जी। गुरदेव सिंह गिरफ्तार हुए ने मार्च 2015 जी, तफ्तीश की जाती है, चलान पेश होंगे, सुखपाल सिंह खैरा का जिदा मैं दसिया नाम नहीं आता, और एवरीथिंग एज पर रिकॉर्ड है, मैं अपने वालों कुछ नहीं बोल रहा। मार्च 2017 पता सरदार सुखपाल सिंह खैरा लीडर ऑफ ऑपोजिशन बनाया जाता है आम आदमी पार्टी के वालों जी। उन्होंने जब समनिंग समनिंग तो मैं एक हफ्ते पहले की गल करता कि समनिंग क्यों होती है, पंजाब सरकार वालों एक अर्जी लाई जाती है कि जी साढ़े दो गवाह जिन्हें गवाहियां हो चुकी हैं PW4 and PW5 इन्हों की गवाइया हो चुकी हैं जी, इन्हों रीकॉल करके इन्हों की गवाही फिर तो कराई जाए। सानू पता नहीं है साढ़े पिट से पिछे हो रहा है बिकॉज वी आर नॉट अ पार्टी इन दिस केस जी। वो दो बंद रिकॉल करके उन्होंने बयान लिया जाता जी, अपने बयान से ही कहते मेरे को टेस्टमोनीज पईआं, इफ यू वेट मैं कट के तुम्हें सामने पढ़ूंगा। ऑन रिकॉल वो कहते हैं कि सर असी जब रिमांड लिया गुरदेव सिंह का जी, उदों इन्हें सुखपाल सिंह खैरा का नाम लिया जी। उन्हें कहा कि सुखपाल सिंह खैरा किंग पिन है, मैं कहता कि तू जो मर्जी करना कर मैं तेन बचाऊंगा। एक अक्यूज का पुलिस कस्टडी के अंदर बयान है जी। जो 2 साल वास्ते PW4 and PW5 भुल चुके से, किदा की इनवैसटीगेशन हुई होनी है जे इन्हों की गल सची मनी है तो कि जी तुम इनवैसटीगेट कर रहे हो, तुम एक अक्यूज डिसकलोज कर रहा है कि रतन इज द किंग पिन ऑफ दिस इंटायर एपीसोड, रतन ही सारा काम चला रहा, तो मैं रतन के खिलाफ कोई कार्रवाई नहीं की 2 साल, मेरिया गवाहियां हो गई। बेस्ट मौका कदों होना सी सुखपाल सिंह खैरा इंप्लीकेट कर 2015 पहला चलान पेश होया, ठीक है FIR 9 नाम आया तो पहला मौका जो मिलया वो चलान में डिसकलोज करता है कि जी मैं खैरे, पर एक कोई कार्रवाई नहीं होंगी। 2 साल तक उस उत्ते बैठे रहेंगे। मेरे फादर लीडर ऑफ ऑपोजिशन से, तुम्हें पता है जब मेरे फादर बोलते हैं या एक सच को उजागर करते हैं तो सामने कौन खड़ा वह परवाह नहीं करते जी। उदो एक माइनिंग स्कैम अनअर्थ होया सी, याद है तुम्हें उस माइनिंग स्कैम की जो तुम फोटो कडोगे, आई थिंक ट्रिब्यून ने टाइम या टाइम्स ऑफ इंडिया ने स्टोरी लाई सी सब तो पहले कि जी एक मंत्री दे कुक ने 26 करोड़ रुपए की खड़ लै ली जी। वो मेरे फादर LOP से, चलो एनीवे जो भी होया सरकार ने अर्जी लाती, इन्हों दोनों बंद ने कहा कि जी सॉरी असं 2 साल बाद आ रहे हैं, पर इन्होंने वह नाम लिया, साड़ी समनिंग हो गई। असी गए सुप्रीम कोर्ट तक, लड़ाई लड़ी सुप्रीम कोर्ट ने। अच्छा इस दे विच हुन थोड़ा इस वाले नाल रिलेट करदा, हुन इह कहिंदे जी कि इहदी गुरदेव सिंह नाल कॉल रिकॉर्ड सीगे सुखपाल सिंह खैरा दे जी। यह सारा कुछ आया 2017 विच, 15 विच नहीं आया ऑन रिकॉर्ड। सो असी इह सारी नूं इस समनिंग ऑर्डर नूं चैलेंज किया पंजाब हाई कोर्ट विच, रिविजन विच रिविजन साड़ी डिसमिस की गई। रिविजन के खिलाफ असी गए SLP सुप्रीम कोर्ट। सुप्रीम कोर्ट ने पहली पेशी ते ये सारे तथ्य जो अज बोल रहे हैं आप 8 साल बाद, ये सारे तथ्य 1/12/2017 सुप्रीम कोर्ट के सामने पेश किए गए। उस टाइम जी सरकार वालों बहुत वड्डा एक वकील किया गया मुकुल रोहतगी साहब ने, इंडिया के बड़े वड्डे वकील ने, साडे वालों मिस्टर पटवालिया साहब से, और मैं उन्हों का धन्यवाद करदा अज साडे केस में जो होया वो पटवालिया साहब करके होया। सो एनीवे
एक 12/2017 साड़ी पहली पेशी होंगी सुप्रीम कोर्ट से, पहली पेशी विच सुप्रीम कोर्ट विच साड़ा एक केस जो है वह स्टे हो जाता। सुप्रीम कोर्ट बच्चे तो बैठे नहीं है, जिहड़े तुसीं वकील की गल करते हो उन्हां तों तो वड्डे ही होंगे, तो उन्हां तों काबिल होंगे कई कई गुना। सो ये सारी एलीगेशनज जो है जो अज 8 साल बाद, और मैं हुण चलो मैं स्टोरी सुनाना पहले की होया, फैक्ट्स सुनाना स्टोरी नहीं। सुप्रीम कोर्ट जो पहली पेशी तो उन्होंने स्टे कर दिता, स्टे ऑर्डर की सगा ऑल प्रोसीडिंग्स बिफोर द ट्रायल कोर्ट नाउ स्टैंड स्टेड, मतलब ये मतलब से कि सुखपाल सिंह खहरा उत्थे पेश होने की लड़ नहीं, असं ये बेल नहीं लिती कभी क्योंकि शरियां झूठा केस सगा। मैं तुम्हें दस रहा कि दो बंदे दो साल बाद आके बयान दे रहे हैं, तो जो अज भी वो ट्रायल खुला होया, इन्वेस्टिगेशन खुली हुई है, कल आके तुहाडा नाम ले सकदे उहदे च। एक मैं माफी चाहूंगा, एक जिहड़ी थोड़ी जी गल प्रेस कॉन्फ्रेंसां च दसी जा रही है उहदे च इह कहा जा रहा है भी तुहाडा एफ आई आर च जो नाम नहीं सीगा ਤਾਂ ਤੁਹਾਨੂੰ ਰੌਲਾ ਪਾਉਣ ਦੀ ਕੀ ਲੋੜ ਸੀ, ਤੁਸੀਂ ਹਾਈ ਕੋਰਟ ਗਏ ਸੁਪਰੀਮ ਕੋਰਟ, ਵੀ ਇਹ ਮਿਸਗਾਈਡ ਕੀਤਾ ਜਾ ਰਿਹਾ ਹੈਗਾ ਕਿ ਸੱਚੀ ਇਹ ਜਿਹੀ ਕੋਈ ਗੱਲ ਹੋਈ ਆ ਵੀ ਉਦੋਂ ਤੁਸੀਂ ਹਊਆ ਬਣਾ ਲਿਆ ਇਹ ਚੀਜ਼ ਨੂੰ, ਕਿ ਡਰ ਸੀ ਕੋਈ ਚੀਜ਼? ਨਹੀਂ ਨਹੀਂ ਡਰ ਨਹੀਂ ਸੀਗਾ, ਦੇਖੋ ਮਲੀਸ਼ੀਅਸ ਪ੍ਰੋਸੀਕਿਊਸ਼ਨ ਤੋਂ ਹਮੇਸ਼ਾ ਡਰ ਹੁੰਦਾ। ਜੇ ਤੁਹਾਡੇ ਕਿਸੇ ਐਸੀ ਸੋਚ ਨਾਲ ਤੁਸੀਂ ਕਿਸੇ ਨੂੰ ਪ੍ਰੋਸੀਕਿਊਟ ਕਰਨਾ, ਸਾਡਾ ਰਾਈਟ ਹੈ ਆਪਣੇ ਆਪ ਨੂੰ ਡਿਫੈਂਡ ਕਰਨਾ। ਅਸੀਂ 2015 ਵਿੱਚ ਇੱਕ ਰਿਟ ਪਟੀਸ਼ਨ ਫਾਈਲ ਕੀਤੀ ਸੀ, ਕਿਉਂਕਿ ਮੈਂ ਇੰਨੀ ਡਿਟੇਲ 'ਚ ਤਾਂ ਨਹੀਂ ਜਾ ਸਕਦਾ ਕਿਉਂਕਿ ਤੁਹਾਡਾ ਟਾਈਮ ਬਹੁਤ ਲੱਗਣਾ ਸੀ। 2015 ਜਦੋਂ ਅਰੈਸਟ ਕੀਤੇ ਗਏ, ਐਫ ਆਈ ਆਰ ਸਾਡਾ ਨਾਮ ਨਹੀਂ ਸੀ, ਤਾਂ ਹੀ ਮੈਂ ਕਹਿੰਦਾ ਇੱਕ ਓਪਰਚੁਨਿਟੀ ਸੀ ਪੁਲਿਸ ਕੋਲ ਸਾਨੂੰ ਇੰਪਲੀਕੇਟ ਕਰਨ ਦੀ। ਉਦੋਂ ਇੱਕ ਐਸ ਆਈ ਟੀ ਬਿਠਾਈ ਗਈ, ਉਸ ਐਸ ਆਈ ਟੀ ਨੇ ਕਿਹਾ ਕਿ ਜੀ ਇਸ ਫਲਾਣੇ ਬੰਦੇ ਦਾ ਇੱਕ ਕਾਲ ਰਿਕਾਰਡ ਹੈ ਸੁਖਪਾਲ ਖਹਿਰੇ ਨਾਲ। ਅਸੀਂ ਇਮੀਡੀਏਟਲੀ ਰਿਟ ਪਾਈ, ਉਸ ਰਿਟ ਵਿੱਚ ਉਦੋਂ ਪੁਲਿਸ ਨੇ ਕਿਹਾ ਕਿ ਸੁਖਪਾਲ ਸਿੰਘ ਖਹਿਰਾ ਇਜ਼ ਨੋਟ ਐਨ ਅਕਿਊਜ਼ਡ। ਮੈਂ ਤੁਹਾਨੂੰ ਉਹ ਵੀ ਹੁਣ ਰਿਪਲਾਈ ਦਿਖਾਉਂਦਾ। ਸੋ ਮੇਰਾ ਕਹਿਣ ਤੋਂ ਭਾਵ ਇਹ ਹੈ ਕਿ ਅਸੀਂ ਆਪਣੀ ਅਪਰੋਚ ਹਾਈਕੋਰਟ ਨੂੰ ਤਾਂ ਕੀਤਾ ਸੀ ਟੂ ਸੇਫ ਗਾਰਡ ਆਈ ਸੈਲਫ, ਔਰ ਉਹਨਾਂ ਨੇ ਇੱਕ ਵਾਰ ਜਦ ਸਾਨੂੰ ਕਹਿਤਾ ਕਿ ਹੀ ਇਜ਼ ਨੋਟ ਐਨ ਅਕਿਊਜ਼ਡ ਐਂਡ ਸਿੰਪਲ, ਉਸ ਤੋਂ ਬਾਅਦ ਅਸੀਂ ਕਦੀ ਚਲਾਨ ਸਾਡਾ ਨਾਮ ਨਹੀਂ ਆਇਆ, ਇਨਵੈਸਟੀਗੇਸ਼ਨ 'ਚ ਨਾਮ ਨਹੀਂ ਆਇਆ, ਤਾਂ ਅਸੀਂ ਆਪਣਾ ਕੇਸ ਵਾਪਸ ਲੈ ਲਿਆ। ਪਰ ਉੱਥੇ ਇਹ ਵੀ ਚਰਚਾ ਬਣੀ ਆ, ਚਲੋ ਠੀਕ ਆ ਪੰਜਾਬ ਦੇ ਵਿੱਚ ਇਹ ਮੁੱਦਾ ਹਾਈਲਾਈਟ ਹੋ ਗਿਆ, ਪਰ ਜਿਹੜਾ ਤੁਹਾਡਾ ਹਲਕਾ ਗਾ ਉੱਥੇ ਇਹ ਵੀ ਚਰਚਾ ਬਣ ਗਈ ਵੀ ਜਿਹੜੇ ਗੁਰਦੇਵ ਸਿੰਘ ਦਾ ਤੁਸੀਂ ਨਾਮ ਲੈ ਰਹੇ ਹੋ, ਜਿਹੜਾ ਕੇਸ ਦੇ ਵਿੱਚ ਬੰਦਾ ਸਿੱਧਾ ਇਨਵੋਲ ਵਾ, ਤਾਂ ਉਹ ਤੁਹਾਡੇ ਨੇੜੇ ਰਿਹਾ, ਮਤਲਬ ਸੁਖਪਾਲ ਸਿੰਘ ਖਹਿਰਾ ਦੇ ਨੇੜੇ ਰਿਹਾ, ਸਰਪੰਚ ਬਣਾਇਆ ਉਹਨੂੰ ਤੁਸੀਂ, ਚੇਅਰਮੈਨ ਬਣਾਇਆ ਆਮ ਤੁਹਾਡੀਆਂ ਰੈਲੀਆਂ ਦੇ ਵਿੱਚ, ਜਾਂ ਇੱਥੋਂ ਤੱਕ ਇਲੈਕਸ਼ਨ ਜਿਹੜੀ ਮੈਨੇਜ ਆ ਉਹ ਵੀ ਬਹੁਤ ਸਾਰੀਆਂ ਚੀਜ਼ਾਂ ਕਰਦਾ ਰਿਹਾ, ਇਹ ਹੁਣ ਗੱਲ ਕਿੱਧਰੋਂ ਆ ਗਈ? ਦੇਖੋ ਸਾਡੇ ਹਲਕੇ ਵਿੱਚ ਤਕਰੀਬਨ 2 ਲੱਖ ਵੋਟਰ ਹੈ ਸਰ ਜੀ, ਮੇਰਾ ਉਹ ਪਿੱਛੇ ਮੁੰਸ਼ੀ ਬੈਠਾ ਜੀ, ਮੇਰਾ ਮੁੰਸ਼ੀ ਇੱਥੋਂ ਮੈਂ ਪ੍ਰੈਕਟਿਸ ਕਰਦਾ ਲਾਅ, ਮੈਂ ਕਈ ਵਾਰ ਇੱਥੋਂ ਸਕੂਟਰ ਲੈ ਕੇ ਨਿਕਲਦਾ, ਹੈਲਮੇਟ ਨਹੀਂ ਪਾਉਂਦਾ, ਠੀਕ ਹੈ, ਜਿਹਨੂੰ ਉਹਨੂੰ ਜਦ ਕੋਈ ਰੋਕਦਾ ਹੈ ਪੁਲਿਸ ਵਾਲਾ, ਇਹ ਫੋਨ ਕੱਢ ਕੇ ਕਹਿੰਦਾ ਕਿ ਸਰ ਯਾਰ ਪਲੀਜ਼ ਗੱਲ ਕਰੋ, ਉਸ ਹੈਲਮੇਟ ਦਾ ਚਲਾਨ ਹੁਣ ਤੁਸੀਂ ਮੇਰਾ ਕਰੋਗੇ? ਲੌਜਿਕ ਤਾਂ ਉਹੀ ਹੈ ਨਾ ਸਰ, ਇੱਕ ਸਾਡਾ ਸਪੋਰਟਰ ਸੀਗਾ, ਸਾਡੇ 2 ਲੱਖ ਸਪੋਰਟਰ ਨੇ, ਸਾਡੇ 10,000 ਵੋਟ ਤੋਂ ਅਸੀਂ ਜਿੱਤੇ ਹਾਂ, ਜੇਲ੍ਹ 'ਚ ਬੈਠੇ ਹੋਏ, ਇੱਕ ਪ੍ਰਾਈਵੇਟ ਬੰਦਾ ਆਪਣੀ ਪ੍ਰਾਈਵੇਟ ਜ਼ਿੰਦਗੀ 'ਚ ਕੀ ਕਰ ਰਿਹਾ, ਹਾਊ ਵੁੱਡ ਆਈ ਨੋ? ਸੁਖਪਾਲ ਸਿੰਘ ਖਹਿਰਾ ਨੂੰ ਕੀ ਪਤਾ ਕਿ ਉਹ ਪ੍ਰਾਈਵੇਟ ਬੰਦਾ ਰਾਤ ਨੂੰ ਕੀ ਡੀਲਿੰਗ ਕਰਦਾ? ਇੱਕ ਗੱਲ ਤੁਸੀਂ ਕਹਿ ਰਹੇ ਹੋ ਇਲੈਕਸ਼ਨਾਂ ਦੀ ਗੱਲ, ਮਾਰਚ 2015 ਤੋਂ ਲਗਾਤਾਰ ਗੁਰਦੇਵ ਸਿੰਘ ਕਸਟਡੀ 'ਚ, ਕਿਹੜੀ ਇਲੈਕਸ਼ਨ ਉਹਨੇ ਫੰਡ ਕੀਤੀ ਸਾਡੀ, ਕਿਹੜੀ ਇਲੈਕਸ਼ਨ ਵਿੱਚ? ਥੋੜ੍ਹਾ ਕਲੀਅਰ, ਇਲੈਕਸ਼ਨਾਂ ਫੰਡ ਕਰਦਾ ਜੀ, ਇਲੈਕਸ਼ਨ ਤਾਂ ਅਸੀਂ ਲੜਦੇ ਆ ਰਹੇ 97 ਤੋਂ, ਇਹ ਡਰੱਗ ਦੀ ਕੰਮ ਕਰ ਰਿਹਾ 2013-14 ਤੋਂ, 2012 ਵਾਲੀ ਇਲੈਕਸ਼ਨ ਫੰਡ ਕੀਤੀ, ਐਲੀਗੇਸ਼ਨ ਲਗਾਓ। ਇਹਦੇ ਬਾਰੇ ਤੁਹਾਨੂੰ ਕੋਈ ਨਹੀਂ ਪਤਾ ਸੀ ਵੀ ਇਹ ਕੰਮ ਕਰਦਾ ਗਾ? ਸਰ ਤੁਸੀਂ ਆਪਣੇ ਹੁਣ ਤੁਸੀਂ ਬਾਹਰੋਂ ਆਏ ਹੋ, ਕੀ ਕਰਕੇ ਆਏ ਹੋ ਮੈਨੂੰ ਕੀ ਪਤਾ? ਮੈਂ ਅੰਦਰ ਬੈਠਾ ਕੀ ਕਰ ਰਿਹਾ, ਤੁਹਾਨੂੰ ਪਤਾ ਸੀ ਤੁਸੀਂ ਮੈਨੂੰ ਉਹਨੇ ਮਿਲੇ ਹੋ, ਤੁਹਾਨੂੰ ਪਤਾ ਕਿ ਮੈਂ ਅੰਦਰ ਬੈਠਾ ਕੀ ਕਰ ਰਿਹਾ ਸੀ? ਫਿਰ ਇਹ ਤੁਹਾਨੂੰ ਲੱਗਦਾ ਗਾ ਵੀ ਮੋਢੇ ਤੇ ਰੱਖ ਕੇ ਸਰਕਾਰ ਚਲਾ ਰਹੀ ਆ, ਉਹਨਾਂ ਦੇ ਮੋਢੇ ਤੇ ਰੱਖ ਕੇ ਕਿ ਉਹ ਆਪਦੀ ਹੋਂਦ ਨੂੰ ਬਰਕਰਾਰ ਜਾਂ ਆਪਦਾ ਰੁਤਬਾ ਜਿਹੜੇ ਤੁਹਾਡੇ ਕੋਲ ਪ੍ਰੈਸ ਕਾਨਫਰੰਸ ਕਰ? ਨਹੀਂ ਨਹੀਂ ਸਰ, ਉਹਨਾਂ ਦੀ ਕੋਈ ਵੈਲਿਊ ਨਹੀਂ ਹੈ, ਤੁਸੀਂ ਉਹਨਾਂ ਦਾ ਸਭ ਤੋਂ ਵੱਡਾ ਦੁਸ਼ਮਣ ਪਤਾ ਕੌਣ ਹੈ? ਉਹਨਾਂ ਦੀ ਆਪਣੀ ਜ਼ੁਬਾਨ, ਜਿੱਦਾਂ ਦੀ ਉਹਨਾਂ ਦੀ ਬੋਲੀ ਹੈ ਜੀ, ਉਹ ਆਪਣੇ ਆਪ ਤੱਕ ਹੀ ਸੀਮਿਤ ਹੋ ਕੇ ਰਹਿ ਜਾਣਗੇ, ਮੈਂ ਉਹਨਾਂ ਬਾਰੇ ਜ਼ਿਆਦਾ ਗੱਲ ਨਹੀਂ ਕਰਦਾ। ਮੈਂ ਤੁਹਾਨੂੰ ਤੱਥ ਦੱਸ ਰਿਹਾ ਕਿ ਸਾਡੇ ਨਾਲ ਕੀ ਹੋਇਆ, ਜੇ ਮੈਂ ਇੱਕ ਚੀਜ਼ ਵੀ ਗਲਤ ਹੋਇਆ ਤੁਸੀਂ ਮੈਨੂੰ ਆ ਕੇ ਗੱਲ ਕਹਿ ਦਿਓ। ਪਰ ਮਹਿਤਾਬ ਜੀ ਇੱਕ ਗੱਲ ਹੋਰ ਆ, ਜਿਵੇਂ ਹੁਣ ਪ੍ਰੈਸ ਕਾਨਫਰੰਸ ਦੇ ਵਿੱਚ ਕਿਸੇ ਵੀ ਬੰਦੇ ਬਾਰੇ ਗੱਲ ਕਹਿਣੀ, ਚਲੋ ਮੌਜੂਦਾ ਵਿਧਾਇਕ ਬਾਰੇ ਕਹਿਣੀ, ਬਹੁਤ ਵੱਡੀਆਂ ਗੱਲਾਂ ਹੋ ਜਾਂਦੀਆਂ, ਤਾਂ ਇੱਕ ਉਹਨਾਂ ਨੇ ਇਹ ਵੀ ਕਿਹਾ ਵੀ ਆਈ ਜੀ ਸਾਹਿਬ ਨੂੰ ਜਿਹੜੇ ਮੌਕੇ ਦੇ ਸੀ ਸੁਖਪਾਲ ਸਿੰਘ ਖਹਿਰਾ ਦਾ ਫੋਨ ਜਾਂਦਾ ਵੀ ਇਹ ਸਾਡਾ ਬੰਦਾ ਹੈਗਾ, ਇਹ ਕੇਸ ਨੂੰ ਨੱਪ ਦੋ ਜਾਂ ਇੱਦਾਂ ਦੀਆਂ, ਇਹ ਕਿੱਥੋਂ ਬੋਲ ਰਹੇ ਸੀ ਇਹਨਾਂ? ਦਿਖਾਇਆ ਕੁਛ ਇੱਦਾਂ ਦੀ ਕੋਈ ਦਿਖਾਈ ਇਹਨਾਂ ਨੇ? ਕਿੱਥੇ ਲਿਖਿਆ ਸੀ ਇਹਨਾਂ ਨੇ? ਕਿੱਦਾਂ ਕਿਹਾ? ਮੈਂ ਪੁੱਛ ਰਿਹਾ ਤੁਹਾਨੂੰ, ਆਈ ਡੋਂਟ ਨੋ, ਮੈਨੂੰ ਨਹੀਂ ਪਤਾ ਇਹ ਗੱਲ ਦਾ। ਉਹ ਤਾਂ ਕਹਿੰਦੇ ਸਾਡੇ ਕੋਲ ਸਾਰੇ ਸਬੂਤ ਆ, ਬਹੁਤ ਸਾਰੀਆਂ ਚੀਜ਼ਾਂ ਜਿਵੇਂ ਦਿਖਾਈਆਂ। ਇੱਕ ਮੈਂ ਤੁਹਾਨੂੰ ਹੋਰ ਐਗਜ਼ਾਮਪਲ ਦਿੰਦਾ ਗਾ, ਜਦੋਂ ਦਿਖਾਉਂਦੇ ਨਾ ਕੁਝ ਫੋਟੋਆਂ ਦਿਖਾਣਾ, ਜਿਹੜੀਆਂ ਫੋਟੋਆਂ ਜਿਵੇਂ ਹੁਣ ਤੁਸੀਂ ਕੱਲ ਜਲਾਲਾਬਾਦ ਜਾ ਕੇ ਆਏ ਹੋ, ਤੁਸੀਂ ਕਹਿ ਰਹੇ ਹੋ ਵੀ ਕਿਸਾਨ ਜਥੇਬੰਦੀਆਂ ਸਾਡੇ ਹੱਕ 'ਚ ਆ ਗਈਆਂ, ਪਰ ਉਹ ਜਿਹੜੇ ਬੰਦੇ ਦੀ ਤਸਵੀਰ ਦਿਖਾ ਰਹੇ ਆ ਉਹ ਤੁਹਾਡੇ ਮਦਰ ਨਾਲ, ਤੁਹਾਡੇ ਹੋਰ ਪਰਿਵਾਰਕ ਮੈਂਬਰਾਂ ਨਾਲ ਇਲੈਕਸ਼ਨ ਕੰਪੇਨ ਕਰ ਰਿਹਾ, ਉਹੀ ਕਿਸਾਨ ਆਗੂ,
ਵੀ ਇਹ ਤਾਂ ਇਹਨਾਂ ਦੇ ਲੋਕਲ ਆ ਇੱਕ ਮਤਲਬ ਇਹ ਬਣਾ ਰਹੇ ਆ ਸਜਾ ਰਹੇ ਆ ਲੋਕਾਂ ਨੂੰ ਪਰ ਪਰਦੇ ਦੇ ਪਿੱਛੇ ਦੀ ਗੇਮ ਹੋਰ ਆ ਮਤਲਬ ਜਿਹੜੀ ਤੁਹਾਡੇ ਖਿਲਾਫ ਬਣਾਈ ਜਾ ਰਹੀ ਆ ਇਹ ਹੈ ਕੀ ਆ ਮਤਲਬ ਤੁਹਾਡੀ ਹਲਕੇ ਦੀ ਰਾਜਨੀਤੀ ਨੂੰ ਦੇਖੋ ਸਰ ਇਹ ਤਾਂ ਕਲੀਅਰ ਹੈ ਨਾ ਕਿ ਇਹ ਜਿਹੜਾ ਤੁਸੀਂ ਜਿਹੜੇ ਬੰਦੇ ਦੀ ਗੱਲ ਕਰ ਰਹੇ ਹੋ ਉਹਦਾ ਫਾਦਰ ਮੇਰੇ ਫਾਦਰ ਦੇ ਖਿਲਾਫ ਇਲੈਕਸ਼ਨ ਲੜਿਆ ਸੀ ਜੀ ਤੇ ਉਹਨੂੰ ਉਹਦੀ ਜ਼ਮਾਨਤ ਜਬ ਕੇ ਉਹਨੂੰ ਜ਼ਬਤ ਕਰਾ ਕੇ ਉਹਨੂੰ ਭਜਾਇਆ ਸੀਗਾ ਸੋ ਉਹਦੀ ਕੋਈ ਪਰਸਨਲ ਰੀਜ਼ਨ ਹੋਣੀ ਹੈ ਦੇਖੋ ਇਹ ਹੁਣ ਇਸ ਟਾਈਮ ਤੇ ਆ ਕੇ ਬੋਲਦੇ ਆ ਕਿ ਆਪਣੇ ਪੋਲੀਟੀਕਲ ਮਾਸਟਰਸ ਨੂੰ ਦਿਖਾਉਣਾ ਚਾਹੁੰਦੇ ਕਿ ਦੇਖੋ ਜੀ ਅਸੀਂ ਤਾਂ ਖਹਿਰੇ ਦੇ ਖਿਲਾਫ ਬੋਲ ਰਹੇ ਹਾਂ ਅਸੀਂ ਦੇਖ ਲਓ ਕੋਈ ਬੋਲਦਾ ਕਿਉਂਕਿ ਹੁਣ ਅੱਜ ਕੱਲ੍ਹ ਪਿਛਲੇ ਦੋ ਤਿੰਨ ਦਿਨਾਂ ਤੋਂ ਭੇਡਾਂ ਚੁੱਪ ਇਹਨਾਂ ਦੀਆਂ ਜੀ ਤੋ ਇਹ ਦਿਖਾਉਣਾ ਚਾਹੁੰਦੇ ਕਿ ਅਸੀਂ ਅਗਰੈਸਿਵ ਹੈ ਤੇ ਅਸੀਂ ਖਹਿਰੇ ਲੜ ਰਹੇ ਹਾਂ ਜਿਸ ਦਿਨ ਇਹ ਕਹਿਣਗੇ ਕਿ ਪੁਲਿਸ ਨੇ ਤਾਂ ਇਹ ਗੱਲ ਕਹੀ ਨਹੀਂ ਕੱਲ ਅਸੀਂ ਰਿਮਾਂਡ ਤੇ ਗਏ ਹਾਂ ਮੇਰੇ ਕੋਲ ਰਿਮਾਂਡ ਐਪਲੀਕੇਸ਼ਨ ਹੈ ਸਾਡੇ ਖਿਲਾਫ ਇਹ ਐਲੀਗੇਸ਼ਨ ਥੋੜ੍ਹ ਫਿਰ ਆਈ ਜੀ ਨੂੰ ਫੜੋ ਆਈ ਜੀ ਨੂੰ ਅਸੀਂ ਫੋਨ ਕੀਤਾ ਤੇ ਅਸੀਂ ਕਿਹਾ ਕਿ ਗੁਰਦੇਵ ਸਿੰਘ ਸਾਡਾ ਬੰਦਾ ਇਹ ਕਿਹਾ ਸੀ ਤੇ ਫਿਰ ਆਈ ਜੀ ਨੇ ਛੱਡਤਾ ਉਹਨੂੰ ਉਹ ਕਹਿੰਦੇ ਆਈ ਜੀ ਦੇ ਬਿਆਨ ਹੋਏ ਹੋਏ ਆ ਕੋਰਟ ਦੇ ਵਿੱਚ ਕਹਿੰਦੇ ਐਫੀਡੇਵਿਟ ਐਸੇ ਉਹ ਦਿਖਾਣ ਫਿਰ ਮੈਨੂੰ ਮੈਂ ਤਾਂ ਫਿਰ ਆਈ ਜੀ ਨੂੰ ਤਲਬ ਕੀਤਾ ਜਾਏ ਐਸ ਆਈ ਟੀ ਵੱਲੋਂ ਉਹਨੂੰ ਡਿਸਮਿਸ ਕੀਤਾ ਕਿ ਉਹਦੇ ਖਿਲਾਫ ਐਕਸ਼ਨ ਲਓ ਤੇ ਉਹਨੇ ਵੀ ਤਾਂ ਡਰੱਗ ਤਸਕਰ ਦਾ ਫੋਨ ਆਇਆ ਉਹਨੂੰ ਇਹੀ ਐਲੀਗੇਸ਼ਨ ਸਾਡੇ ਤੇ ਕਿ ਜੀ ਗੁਰਦੇਵ ਸਿੰਘ ਨੇ ਫੋਨ ਕੀਤਾ ਖੇਰੇ ਨੂੰ ਤੇ ਖੇਰੇ ਨੇ ਫੋਨ ਜੇ ਆਈ ਜੀ ਨੂੰ ਕਰਤਾ ਫਿਰ ਆਈ ਜੀ ਨੂੰ ਵੀ ਚੱਕੋ ਹੁਣ ਉਹਨੂੰ ਪੁੱਛੋਗੇ ਜੀ ਤੁਹਾਡਾ ਕੀ ਰੋਲ ਹੈ ਇਸ ਡਰੱਗ ਕੇਸ ਵਿੱਚ ਜੇ ਕਾਨੂੰਨ ਜੇ ਇੱਕ ਲਾਗੂ ਕਰਨਾ ਉਹ ਸਾਰਿਆਂ ਦੇ ਬਰਾਬਰ ਲਾਗੂ ਕਰੋ ਦੇਖੋ ਸਰ ਮੈਂ ਤੁਹਾਨੂੰ ਫੈਕਟਸ ਜੋ ਦੱਸ ਰਿਹਾ ਨਾ ਮੈਂ ਤੁਹਾਨੂੰ ਲਾਰਜਰ ਪਿਕਚਰ ਦੱਸ ਰਿਹਾ ਕਿ ਕੀ ਹੋਇਆ ਇਹਨਾਂ ਇਹ ਪੋਲੀਟੀਕਲੀ ਮੋਟੀਵੇਟਡ ਇਹਨਾਂ ਦਾ ਜੋ ਪ੍ਰੈਸ ਕਾਨਫਰੰਸ ਸੀ ਮੈਂ ਐਕਚੁਅਲੀ ਦੇਖਦਾ ਵੀ ਨਹੀਂ ਜੀ ਟੂ ਬੀ ਓਨੈਸਟ ਮੈਨੂੰ ਪਤਾ ਇਹਨਾਂ ਨੇ ਕੋਈ ਪੁੱਠੀ ਸਿੱਧੀ ਗੱਲ ਕਰਨੀ ਹੁੰਦੀ ਹੈ ਜਿੱਦਾਂ ਮੈਂ ਕਿਹਾ ਇਹਨਾਂ ਦੇ ਸਭ ਤੋਂ ਵੱਡੇ ਦੁਸ਼ਮਣ ਇਹ ਆਪ ਹੀ ਨੇ ਮੈਨੂੰ ਇਹਨਾਂ ਦੇ ਕੁਛ ਬੋਲਣ ਦੀ ਲੋੜ ਨਹੀਂ ਪੋਲੀਟੀਕਲੀ ਮੋਟੀਵੇਟਡ ਹੁਣ ਰਤਨ ਜੀ ਮੈਂ ਤੁਹਾਨੂੰ ਦੱਸਦਾ ਕਿਉਂ ਆ 2017 'ਚ ਅਸੀਂ ਸਟੇ ਕਰਾ ਲਿਆ 2023 ਵਿੱਚ ਕੁਐਸ਼ ਹੋ ਗਿਆ 2023 ਦਾ ਸਾਡਾ ਕੁਐਸ਼ਿੰਗ ਆਰਡਰ ਤੁਸੀਂ ਪੜ੍ਹੋ ਜੀ ਇਟ ਸੇਜ਼ ਦੈਟ ਦ ਸਮਨਿੰਗ ਆਰਡਰ ਸਟੈਂਡਸ ਕੁਐਸ਼ਡ ਸਟੇਡ ਨਹੀਂ ਇਟ ਸਟੈਂਡਸ ਕੁਐਸ਼ਡ ਮਤਲਬ ਖਤਮ ਜੜੋਂ ਉਹਨੂੰ ਅਸੀਂ ਖਤਮ ਕਰ ਦਿੰਦੇ ਹਾਂ ਔਰ ਉਸ ਟਾਈਮ ਸੁਖਪਾਲ ਸਿੰਘ ਖਹਿਰਾ ਦੇ ਖਿਲਾਫ ਕਾਲ ਰਿਕਾਰਡਸ ਜਾਂ ਵਟ ਐਵਰ ਜੋ ਇਹਨਾਂ ਦੀ ਐਲੀਗੇਸ਼ਨ ਸੀਗੀਆਂ ਉਹ ਸਾਰਾ ਕੁਛ ਸੁਪਰੀਮ ਕੋਰਟ ਦੇ ਸਾਹਮਣੇ ਸੀ ਇਹ ਸਾਰਾ ਕੁਛ ਪੜ੍ਹ ਕੇ ਉਹਨਾਂ ਨੇ ਕੁਐਸ਼ ਕਰਤਾ ਉਸ ਤੋਂ ਬਾਅਦ ਕੀ ਹੋਇਆ ਇਹ ਹੁਣ ਮੈਂ ਕਿਸੇ ਪੱਤਰਕਾਰ ਵੀਰ ਨੇ ਮੈਨੂੰ ਆ ਕੇ ਕਿਹਾ ਕਿ ਜੀ ਸੁਪਰੀਮ ਕੋਰਟ ਨੇ ਲਿਬਰਟੀ ਦਿੱਤੀ ਤੁਸੀਂ ਤਫਤੀਸ਼ ਕਰ ਸਕਦੇ ਹੋ ਮੈਂ ਤੁਹਾਨੂੰ ਇਸ ਤੋਂ ਬਾਅਦ ਵਟਸਐਪ ਕਰੂੰਗਾ ਤੁਸੀਂ ਇਸ ਇੰਟਰਵਿਊ ਦੇ ਨਾਲ ਉਹ ਸਾਰਾ ਆਰਡਰ ਦਿਖਾ ਦੇਣਾ ਤੁਸੀਂ ਮੈਨੂੰ ਦਿਖਾਉਣਾ ਉੱਥੇ ਇਨਵੈਸਟੀਗੇਸ਼ਨ ਦੇ ਬਾਰੇ ਗੱਲ ਕਿੱਥੇ ਕੀਤੀ ਗਈ ਹੈ ਦੇਰ ਵਾਜ਼ ਨੋ ਲਿਬਰਟੀ ਕੋਈ ਫਰੀਡਮ ਨਹੀਂ ਦਿੱਤੀ ਕਿਸੇ ਪੁਲਿਸ ਨੂੰ ਉਹਨਾਂ ਨੇ ਬਸ ਇਹ ਕਿਹਾ ਕਿ ਇਟ ਇਜ਼ ਅ ਬਿਕੋਜ਼ ਇਸ ਕੇਸ ਵਿੱਚ 5 ਜੱਜਾਂ ਦਾ ਇੱਕ ਬੈਂਚ ਬੈਠਾ ਪੈਨ ਇੰਡੀਆ ਇੱਕ ਕਾਨੂੰਨ ਬਣਿਆ ਸੁਖਪਾਲ ਸਿੰਘ ਖਹਿਰਾ ਵਰਸਿਸ ਯੂਨੀਅਨ ਆਫ ਇੰਡੀਆ 319 ਦੇ ਸਮਨਿੰਗ ਤੇ ਅੱਜ ਜਿਹੜਾ ਵੀ ਕੋਈ ਚੱਜ ਦਾ ਵਕੀਲ ਹੈ ਹਰ ਇੱਕ ਵਕੀਲ ਨਹੀਂ ਚੱਜ ਦਾ ਵਕੀਲ ਜਿਹੜਾ ਉਹ ਇਸ ਜੱਜਮੈਂਟ ਨੂੰ ਜਾਣਦਾ ਹੋਊਗਾ 5 ਜੱਜਾਂ ਨੇ ਇਸ ਜੱਜ ਨੂੰ ਬਣਾਇਆ ਇੱਕ ਕਾਨੂੰਨ ਬਣ ਗਿਆ ਉਹਨੂੰ ਭੇਜਿਆ ਗਿਆ 2 ਜੱਜਾਂ ਦੇ ਅੱਗੇ ਉਹਦੇ ਵਿੱਚ ਇਸ ਆਰਡਰ ਵਿੱਚ ਲਿਖਿਆ ਗਿਆ ਅਨਡਿਸਪਿਊਟਿਡਲੀ ਦਿਸ ਕੇਸ ਇਜ਼ ਕਵਰਡ ਬਾਈ ਦਾ ਕੇਸ ਲਾਅ ਡਿਸਾਈਡਡ ਇਨ ਸੁਖਪਾਲ ਸਿੰਘ ਖਹਿਰਾ ਵਰਸਿਸ ਯੂਨੀਅਨ ਆਫ ਇੰਡੀਆ ਤੋ ਇਸ ਕਰਕੇ ਇਹ ਜਿਹੜੀ ਸਮਨਿੰਗ ਹੈ ਕੁਐਸ਼ ਕੀਤੀ ਜਾਂਦੀ ਹੈ ਕਿਤੇ ਵੀ ਨਹੀਂ ਲਿਖਿਆ ਗਿਆ ਕਿ ਤੁਸੀਂ ਤਫਤੀਸ਼ ਕਰੋ ਔਰ ਇੱਥੇ ਆਪਾਂ ਰੁਕਦੇ ਹਾਂ ਤਫਤੀਸ਼ ਕਿੰਨੀ ਦੇਰ ਚੱਲਣੀ ਹੈ ਸਰ 2015 ਦਾ ਕੇਸ 9 ਜਣਿਆਂ ਨੂੰ ਤੁਸੀਂ ਸਜ਼ਾ ਕਰ ਲਈ ਇੱਕ ਭਗੌੜਾ ਸੀਗਾ ਐਕਸ ਵਾਈ ਜ਼ੈਡ ਜੋ ਵੀ ਹੈ ਤੁਸੀਂ 8 ਸਾਲ ਬਾਅਦ ਹਜੇ ਤਫਤੀਸ਼ ਹੀ ਕਰੀ ਜਾ ਰਹੇ ਹੋ ਸਾਨੂੰ ਅਰੈਸਟ ਪਤ ਕਰਕੇ ਕੀ ਕਹਿੰਦੇ ਹੈ ਕਿ ਜੀ ਅਸੀਂ ਇਹਨਾਂ ਦਾ ਕਾਲ ਰਿਕਾਰਡ ਚੈੱਕ ਕਰਨਾ ਇਸ ਵਾਸਤੇ ਸਾਨੂੰ ਇਹਨਾਂ ਦਾ ਸਿਮ ਕਾਰਡ ਚਾਹੀਦਾ ਇਹ ਕਿੱਦਾਂ ਦੀ ਆਰਗੂਮੈਂਟ ਹੈ ਮੈਂ ਤਾਂ ਇਹਨਾਂ ਦੇ ਹੈਰਾਨ ਹਾਂ ਔਰ ਇੱਦਾਂ ਦੀ ਦਲੀਲ ਕਰਦੀ ਕਿਉਂ ਹੈ ਸਿਮ ਕਾਰਡ ਵਿੱਚ ਕਾਲ ਰਿਕਾਰਡ ਸੇਫ ਹੁੰਦਾ ਸਰ ਤੁਸੀਂ ਦੱਸੋ ਕਿ ਜੇ ਅਸੀਂ ਇਹਨਾਂ ਦਾ ਫੋਨ ਰਿਕਵਰ ਕਰਨਾ ਨਾ ਤਾਂ ਸਾਡੇ ਤੋਂ ਫੋਨ ਲਿਆ ਸਾਨੂੰ ਮੇਰੇ ਫਾਦਰ ਨੂੰ ਅਰੈਸਟ ਕੀਤਾ ਉਹਨਾਂ ਦੇ ਫੋਨ ਤੋਂ ਮੈਂ ਲਾਈਵ ਹੋ ਰਿਹਾ ਸੀ ਮੇਰੇ ਤਾਂ ਹੱਥੋਂ ਖੋਹ ਕੇ ਲੈ ਜਾਂਦੇ ਜੀ ਇੱਕ ਉਹਨਾਂ ਨੇ ਹੋਰ ਇੱਕ ਸਾਨੂੰ ਪਰਚਾ ਦਿਖਾਇਆ ਸੀ ਵੀ ਪਿਛਲੇ ਮਹੀਨੇ ਜਿਹੜਾ ਸਤੰਬਰ ਮਹੀਨਾ ਨਿਕਲਿਆ ਹੈਗਾ ਵੀ ਤੁਸੀਂ ਕੋਈ ਅਦਾਲਤ ਦੇ ਵਿੱਚ ਇਹੋ ਜਿਹੀ ਕੋਈ ਪਰਮਿਸ਼ਨ ਵਾਸਤੇ ਲਾਇਆ ਸੀ ਵੀ ਮੇਰੇ ਪਿਤਾ ਜੀ ਨੇ ਬਿਮਾਰ ਨੇ ਉਹਨਾਂ ਨੇ ਅਮਰੀਕਾ ਜਾਂ ਕੈਨੇਡਾ ਇਲਾਜ ਕਰਾਉਣ ਦੀ ਜਾਣਕਾਰੀ ਸੀ ਉਹ ਕਾਦੇ ਵਾਸਤੇ ਵੀ ਉਹ ਵੀ ਨਹੀਂ ਦਿੱਤੀ ਕੋਰਟ ਨੇ ਵੀ ਉਹ ਸਾਰਾ ਕੁਝ ਸੁਣ ਨਹੀਂ ਉਹ ਦਿੱਤੀ ਉਹਨਾਂ ਨੇ ਸਾਨੂੰ ਸਰ ਪਤਾ ਨਹੀਂ ਕਿੰਨਾ ਕੀ ਬੋਲੀ ਜਾ ਰਹੇ ਹੋ ਕੀ ਗੁੰਮਰਾਹ ਕਰ ਰਹੇ ਹੋ ਮੈਨੂੰ ਪਲੀਜ਼ ਯਾਦ ਕਰਾਓ ਕਿਹੜੇ ਕਿਹੜੇ ਡਾਕੂਮੈਂਟਸ ਮੈਂ ਦੇਣੇ ਆ ਕਿਉਂਕਿ ਔਰ ਸਾਰੇ ਡਾਕੂਮੈਂਟਸ ਇਹਦੇ ਨਾਲ ਲਾਇਓ ਮੈਂ ਹੁਣੇ ਦਊਂਗਾ ਆਫਿਸ ਤੋਂ ਇਸ NDPS ਕੇਸ ਤੋਂ ਬਾਅਦ ਤੁਹਾਨੂੰ ਯਾਦ ਹੈ 2021 'ਚ ਖਹਿਰਾ ਸਾਹਿਬ 'ਤੇ ਰੇਡ ਸਾਡੇ ਘਰ ਇਸੀ ਘਰ 'ਚ ਰੇਡ ਕੀਤੀ ਗਈ ਸੀ ED ਵੱਲੋਂ ਉਹ EDPML ਹੈ ਜਿਹੜਾ ਐਕਟ ਹੈ ਪ੍ਰੀਵੈਂਸ਼ਨ ਆਫ ਮਨੀ ਲੌਂਡਰਿੰਗ ਐਕਟ ED ਨੂੰ ਕੋਈ ਆਪਣੀ ਪਾਵਰ ਨਹੀਂ ਦਿੰਦੀ ਕਿ ਤੁਸੀਂ ਆਪਣਾ ਪਰਚਾ ਦਰਜ ਕਰੋ ਉਹ ਇਹ ਕਹਿੰਦੀ ਹੈ ਕਿ ਸ਼ਡਿਊਲ ਹੈ ਇੱਕ ਇਸ ਐਕਟ ਦੇ ਨਾਲ ਉਹ ਸ਼ਡਿਊਲ 'ਚ ਉਹਨਾਂ ਨੇ ਧਾਰਾ ਲਿਖਤੀ ਕਿ ਜੇ ਤੁਹਾਡਾ ਨਾਮ ਇਹਨਾਂ ਧਾਰਾਂ 'ਚ ਆ ਗਿਆ ਤਾਂ ED ਤੁਹਾਡੇ ਘਰ ਆ ਕੇ ਤੁਹਾਨੂੰ ਛਾਪਾ ਮਾਰ ਸਕਦੀ ਹੈ ਤੁਹਾਡੇ 'ਤੇ ਕਾਰਵਾਈ ਕਰ ਸਕਦੀ ਹੈ ਅਤੇ ਤੁਹਾਨੂੰ ਅੱਗੇ ਜਾ ਕੇ ਜੇਲ੍ਹ ਜੂਲ ਕਰ ਸਕਦੀ ਜੋ ਤੁਹਾਡੀ ਪ੍ਰੋਸੀਕਿਊਟ ਕਰ ਸਕਦੀ ਹੈ ਤੁਹਾਨੂੰ ਸਾਡਾ ਸ਼ਡਿਊਲ ਡਿਫੈਂਸ ਬਣ ਗਿਆ ਇਹ NDPS ਕੇਸ ਜੀ ਜੋ ਸਟੇਟ ਸੀਗਾ ਉਸ ਟਾਈਮ 2021 ਵਿੱਚ ED ਆ ਕੇ ਸਾਨੂੰ ਛਾਪਾ ਮਾਰਦੀ ਹੈ ਉਹ ਮੇਰੇ ਡੈਡ ਨੂੰ ਇਲੈਕਸ਼ਨਾਂ ਤੋਂ 3 ਮਹੀਨੇ ਪਹਿਲੇ ਅਰੈਸਟ ਕਰ ਲੈਂਦੀ ਹੈ ਕਨਵੀਨੀਅੰਟਲੀ ਇਲੈਕਸ਼ਨਾਂ ਆ ਰਹੀਆਂ ਜੀ ਫੜ ਕੇ ਅੰਦਰ ਦਿਓ ਅਤੇ
उस जद जद सानू जद बेल हो गई, चलान पेश हो गया, चलान पेश हो गया तो साडा सानू फ्रेमिंग ऑफ चार्जेस वास्ते सद लिया उन्होंने। इन द मीनवाइल 2023 साडे सुप्रीम कोर्ट ने समरिंग कोश करती, उस ट्रायल दे विच असी अर्जी लाई कि मेरे फादर नू प्रोस्टेट कैंसर, मैं तो पहले भी आई बिलीव दस्या एक लीजन है जी, डायग्नोसिस हजे उहदा ओदी डायग्नोसिस वास्ते असी जाना सीगा बाहर, एक बड़े मन्ने हुए डॉक्टर ने और डायग्नोसिस वास्ते और ट्रीटमेंट वास्ते असी परमिशन लई सी कि असी जाना। डॉक्टर की अपॉइंटमेंट सी 14 अगस्त की, और जज साहब ने कदे लटकाई रखी परमिशन दिती सानू 18 अक्टूबर तो 31 अक्टूबर का हजे तक परमिशन है। पर वो तो कह रहे हैं भी ना तो तुसी अपॉइंटमेंट दिखा सके, ना तुसी डायग्नोस्ट दिखा सके, टेस्ट नहीं दिखा सके, कहंदा भाभी की बीमारी है। हाँ नहीं, मेरे को PGI का रिकॉर्ड है सर, PGI चंडीगढ़ का सारा 2017-18 तो रिकॉर्ड है, मैं तुम्हें वह भी लगा दूंगा। एनीवे मैं जो तुम्हें गल कर रहा, मैं तथ्यों के आधार पर गल कर रहा, तुम मैं ये पहले दसदा कि यह सारा पूछना सी, मैं तो सारा लैके बंदा मेरे ऑफिस पे, मैं मंगवा भी लैंदा। सो असी उत्थे एप्लीकेशन दी, सानू परमिशन दिती हुई है। उन्होंने ये कहा सीगा कि तुसी फिर तो वो करो, बिकॉज साड़ी 14 अगस्त की अपॉइंटमेंट निकल गई सी, वो कहिंदा तुसी नवी डॉक्टर दी ओ अपॉइंटमेंट फर्निश करो। परमिशन सानू मिली है 12 दिन की जी, मंगी असी 2.5-3 महीनों की सी, बिकॉज उत्थे जिहड़ा प्रोसीजर है, जे असी इलाज कराते उहदी रिकवरी वास्ते टाइम लगता, थोड़ा कॉम्प्लीकेटेड है वो। सो असी क्या उन्हें असी अज ही यही सोच रहे सीगे कि असी की असी हुण फिर जानदा साडा फायदा है 12 दिनों वास्ते जो जाके एक जड़ी जड़ी प्रोसैस नू 2.5-3 महीने लगने से, वो 12 दिनों असी तो वैसे नहीं कंप्लीट कर सकते। असी वैसे भी उन्हों सपोज करो असी बाहर नहीं जाना चाहते हुण, क्योंकि सारा टाइम चेंज हो गया, साडी मर्जी है सर, कोर्ट ने सानू परमिशन दिती, सबसीक्वेंट गल्लां ऐसियां हो गई कि असी परमिशन नहीं, अपॉइंटमेंट नहीं लै सके फिर तो उस समय वास्ते सानू कोर्ट ने परमिशन दिती सी। हाउ इज़ दैट, ਉਹਦੇ ਨਾਲ ਉਹਦਾ ਰੈਲੇਵੈਂਸ ਕੀ ਹੈ ਸਾਡੇ ਇਸ ਕੇਸ ਨਾਲ? ਹੁਣ ਇੱਕ ਗੱਲ ਹੋਰ ਨਿਕਲ ਕੇ ਸਾਹਮਣੇ ਆਉਂਦੀ, ਆ ਤੁਸੀਂ ED ਦਾ ਜ਼ਿਕਰ ਕਰਤਾ, ਹੁਣ ਬਹੁਤ ਸਾਰੇ ਲੋਕ ਇਹ ਵੀ ਕਹਿ ਰਹੇ ਆ, ਖਾਸ ਕਰਕੇ ਚਲੋ ਵਿਰੋਧੀਆਂ ਨੇ ਲੀਡਰ ਤੇ ਇਲਜ਼ਾਮ ਲਾਉਣੇ ਹੁੰਦੇ ਆ, ਵਿਰੋਧੀਆਂ ਦਾ ਇਹ ਵੀ ਆ ਵੀ ਉਹ ਕਹਿ ਰਹੇ ਆ ਵੀ ED ਤਾਂ ਸੈਂਟਰ ਦੇ ਅੰਡਰ ਆ, ਇਹਦੇ 'ਚ ਨਾ ਤਾਂ ਭਗਵੰਤ ਮਾਨ ਦੋਸ਼ੀ ਆ ਨਾ ਪੰਜਾਬ ਸਰਕਾਰ ਦੋਸ਼ੀ ਆ, ਇਹ ਜਾਣ ਕੇ ਆਪਦੇ ਆਪ ਨੂੰ ਹਾਈਪ ਬਣਾਉਣਾ ਚਾਹੁੰਦੇ, ਹੁਣ ਇਹਦਾ ਤੁਹਾਨੂੰ? ਨਹੀਂ, ਅਸੀਂ ਇਹ ਤਾਂ ਨਹੀਂ ਕਿਹਾ ਕਿ ਜੀ ED ਨੇ ਇਹ ਉਹ ਭਗਵੰਤ ਮਾਨ ਤੇ, ਇਸ ਕੇਸ ਜਦ ਸਾਨੂੰ ਸੁਪਰੀਮ ਕੋਰਟ, ਜਿਹੜਾ ਸੁਪਰੀਮ ਕੋਰਟ ਦਾ ਕੁਐਸ਼ਨਿੰਗ ਆਰਡਰ ਸੀ ਉਹ ਤਾਂ NDPS ਕੇਸ 'ਚ ਸੀ ਨਾ ਜੀ, ਬਿਲਕੁਲ 35 ਨੰਬਰ FIR 'ਚ ਸੀ ਨਾ, ਤਾਂ ਜਦ ਇਹ ਸਾਰੇ ਇਸ਼ੂਜ਼ ਜਿਹਨਾਂ ਦੀ ਹੁਣ ਇਹ ਗੱਲ ਕਰਦੇ, ਮੇਰੀ ਗੱਲ ਸੁਣੋ, ਜੇ ਇਹਨਾਂ ਨੇ 2017 ਵਿੱਚ ਸਾਡੀ ਸਮਨਿੰਗ ਆਰਡਰ 'ਚ ਲਿਖਤਾ ਕਿ ਜੀ ਇਹਨਾਂ ਦੀ ਕਾਲ ਰਿਕਾਰਡਸ ਹੈ ਜੀ, ਕੀ ਉਸੇ ਇਸ਼ੂ 'ਤੇ ਸਾਨੂੰ ਫਿਰ ਤੋਂ ਅਰੈਸਟ ਕਰ ਸਕਦੇ ਸੀ? ਸਾਡੀ ਰਿਮਾਂਡ ਆ ਕੇ ਤੁਸੀਂ PP ਫਾਜ਼ਿਲਕਾ ਦੀ ਇੰਟਰਵਿਊ ਕਰੋ, ਹੁਣ ਉਹਨੂੰ ਪੁੱਛੋ ਕਿ ਸਰ ਤੁਸੀਂ ਰਿਮਾਂਡ ਕਿਸ, ਤੁਸੀਂ ਡਿਮਾਂਡ ਕੀ ਕੀਤਾ, ਤੁਸੀਂ ਤੁਹਾਡੇ ਰਿਮਾਂਡ ਦੇ ਗਰਾਊਂਡਸ ਕੀ ਸੀ? ਉਹ ਕਹੂਗਾ ਕਿ ਜੀ ਅਸੀਂ ਕਾਲ ਰਿਕਾਰਡ ਕਢਾਉਣੇ ਸੀ, ਕਾਲ ਰਿਕਾਰਡ ਦਾ ਬੇਸਿਸ ਸੀਗਾ ਸਾਡੀ ਸਮਨਿੰਗ ਦਾ। ਸੋ ਮੈਂ ਅਸੀਂ ਇਹ ਨਹੀਂ ਕਹਿੰਦੇ ਕਿ ਜੀ ED ਦਾ, ED ਦੀ ਜਿਹੜੀ ਕਾਰਵਾਈ ਸੀ ਉਹ ਵੀ ਪੋਲੀਟੀਕਲੀ ਮੋਟੀਵੇਟਿਡ ਸੀ, ਔਰ ਜਦ ਸਾਡਾ ਔਰ ED ਦਾ ਕੇਸ ਜਿਹੜਾ ਸਾਡਾ ਸੀਗਾ ਉਹ 6 ਤਰੀਕ ਨੂੰ ਸਟੇ ਹੋਣ ਵਾਲਾ ਸੀਗਾ, ਕਿਉਂਕਿ ਸਾਡਾ ਪ੍ਰੈਡੀਕੇਟ ਜਾਂ ਸ਼ਡਿਊਲ ਡਿਫੈਂਸ ਜਿਹੜਾ ਉਹ ਖਤਮ ਹੋ ਚੁੱਕਿਆ ਸੀ, ਅਤੇ ਮੈਨੂੰ ਤਾਂ ਕਿਤੇ ਇਹ ਵੀ ਸ਼ੱਕ ਹੈ ਕਿ ED ਅਤੇ ਸੋਰੀ BJP ਹੁਣ ਭਗਵੰਤ ਮਾਨ ਮਿਲ ਕੇ ਆਇਆ ਅਮਿਤ ਸ਼ਾਹ ਨੂੰ, ਉਹ ਜਿੱਦਾਂ ਉਹਨਾਂ ਹੱਸਦਿਆਂ ਦੀ ਤਸਵੀਰਾਂ, ਮੇਬੀ ਇਹਨਾਂ ਦੀ ਗੱਲ ਹੋਈ ਕਿ ਉਹਨੂੰ ਕਿਹਾ ਹੋਇਆ ਕਿ ਜੀ NDPS ਦਾ ਸ਼ਡਿਊਲ ਡਿਫੈਂਸ ਖਤਮ ਹੋ ਗਿਆ, ਹੁਣ ਇਹਨੂੰ ਕਿਸੇ ਤਰ੍ਹਾਂ ਲਪੇਟ ਲਓ ਵਿੱਚ, ਹੁਣ ਸਾਡੀ 6 ਤਰੀਕ ਵਾਲੀ ਤਰੀਕ 'ਤੇ ਸਾਨੂੰ ਇੱਕ ਕੰਪਲੀਕੇਸ਼ਨ ਆਊਗੀ ਕਿ ਤੁਹਾਡਾ ਮੇਨ ਕੇਸ ਤਾਂ ਹੋ ਗਿਆ ਸੀ ਲੇਕਿਨ ਤੁਹਾਡਾ ਨਾਮ ਫਿਰ ਹੁਣ ਕ੍ਰੋਪ ਅਪ ਹੋ ਗਿਆ। ਸੋ ਇਹ ਮੇਰਾ ਕਹਿਣ ਤੋਂ ਭਾਵ ਇਹ ਸੀ, ਇਹ ਸਾਰਾ ਇਹ ਜੋ ਹੈ ਨਾ ਸਰ FIR 35 ਦੀ ਕਾਲ ਰਿਕਾਰਡਸ, ਇੰਟਰਨੈਸ਼ਨਲ ਡਰੱਗ ਰਿਕਾਰਡ, ਇਹਦੇ ਨਾਲ ਸੁਖਪਾਲ ਸਿੰਘ ਖਹਿਰਾ ਦਾ ਕੋਈ ਲੈਣਾ ਦੇਣਾ ਨਹੀਂ। ਮੇਰੇ ਫਾਦਰ ਕੋਈ ਕ੍ਰਿਮੀਨਲ ਨਹੀਂ ਹੈ, ਪਲੀਜ਼ ਮੇਰੀ ਗੱਲ ਸੁਣ ਲਓ, ਮੇਰੇ ਫਾਦਰ ਕੋਈ ਹਾਰਡ ਕੋਰ ਕ੍ਰਿਮੀਨਲ ਨਹੀਂ ਹੈ ਜੀ। ਮੇਰੇ ਦਾਦਾ ਜੀ 1972 ਪਹਿਲੀ ਇਲੈਕਸ਼ਨ ਲੜੇ ਸੀ, 2023 'ਚ ਅੱਜ ਖੜੇ ਹਾਂ, 50 ਸਾਲ ਤੋਂ ਉੱਤੇ ਹੋ ਗਏ ਆ ਜੀ। ਜੇ ਤੁਸੀਂ ਇੰਟਰਨੈਸ਼ਨਲ ਡਰੱਗ ਟ੍ਰੇਡ ਆ ਤੁਹਾਡਾ, ਜਾਂ ਡਰੱਗ ਕਿੰਗ ਪਿੰਨੋ ਜਾਂ ਚਿੱਟਾ ਖਾਂਦੇ ਹੋ, ਤੁਸੀਂ ਪਬਲਿਕ ਲਾਈਫ 'ਚ ਸਾਰੇ ਲੀਡਰ ਸਰਵਾਈਵ ਨਹੀਂ ਕਰ ਸਕਦੇ। ਇੱਕ ਅੱਧੇ ਦਿਨ 1-2 ਸਾਲਾਂ 'ਚ ਹੀ ਤੁਸੀਂ ਤੁਹਾਡਾ ਪੱਤਾ ਗੁੱਲ ਹੋ ਜਾਂਦਾ, ਜਿੱਦਾਂ ਆਉਣ ਵਾਲੇ ਟਾਈਮ 'ਚ ਝਾੜੂ ਵਾਲਿਆਂ ਦਾ ਹੋਊਗਾ, ਉਹਨਾਂ ਦੇ ਉਹਨਾਂ ਟੈਸਟ ਉਹਨਾਂ ਦਾ। ਸੋ ਐਨੀਵੇ, ਇਹ ਜਿਹੜਾ FIR 35 ਹੈ, ਇਹ ਇੱਕ ਪੜਦਾ ਹੈ ਸਰ, ਆਪਣੇ ਅੱਖਾਂ ਦੇ ਸਾਹਮਣੇ ਕਿਹਾ ਜਾ ਰਿਹਾ ਕਿ ਆਹ ਦੇਖੋ ਜੀ ਖਹਿਰਾ ਦਾ ਤਾਂ ਤਸਕਰਾ ਹੀ ਇਹ ਹੋਇਓ। ਅਸਲੀਅਤ ਇਹ ਹੈ ਕਿ ਜਦ ਵੀ ਪੰਜਾਬ ਵਿੱਚ ਕੋਈ ਇਸ਼ੂ ਹੁੰਦਾ, ਉੱਥੇ ਖੜਾ ਹੁੰਦਾ ਸੁਖਪਾਲ ਸਿੰਘ ਖਹਿਰਾ। ਪੰਜਾਬ, ਮੈਂ ਅਕਸਰ ਇਹ ਕਹਿੰਦਾ, ਪੰਜਾਬ ਪੰਜਾਬੀਅਤ ਔਰ ਖਾਸ ਕਰਕੇ ਸਿੱਖਾਂ ਬਾਰੇ ਜੇ ਕੋਈ ਗੱਲ ਕਰਦਾ ਤਾਂ ਉਹ ਸੁਖਪਾਲ ਸਿੰਘ ਖਹਿਰਾ। ਹੁਣ ਮੈਂ ਤੁਹਾਨੂੰ ਗੁਨਾਹ ਗਿਣਾ ਸੁਖਪਾਲ ਸਿੰਘ ਖਹਿਰਾ ਦੇ, ਅੱਜ ਜੇਲ੍ਹ 'ਚ ਕਿਉਂ ਹੈ,
ਇਹ ਸਾਡਾ ਗੁਨਾਹ ਨਹੀਂ ਕਿ ਸਾਡੇ ਤੇ ਐਲੀਗੇਸ਼ਨ ਹੈ ਕਿ ਡਰੱਗਸ ਦਾ। ਇਹ ਸਾਰੀਆਂ ਇਸ਼ੂਜ਼ ਡਿਸਕਸ ਹੋ ਕੇ ਸੁਪਰੀਮ ਕੋਰਟ ਨੇ ਖਤਮ ਕਰਤੀਆਂ। ਅਸਲੀਅਤ ਇਹ ਹੈ ਕਿ ਜਦ ਪੰਜਾਬ ਦੇ ਨੌਜਵਾਨਾਂ ਨੂੰ ਅਸਾਮ ਵਿੱਚ ਭੇਜਿਆ ਜਾਂਦਾ ਹੈ ਪ੍ਰੀਵੈਂਟਿਵ ਡਿਟੈਂਸ਼ਨ ਵਿੱਚ, ਉਹਨਾਂ ਦਾ ਹਾਂ ਦਾ ਨਾਰਾ ਮਾਰਦਾ ਸੁਖਪਾਲ ਸਿੰਘ ਖਹਿਰਾ। ਇਹ ਮੈਂ ਗੁਨਾਹ ਗਿਣਾ ਰਿਹਾ ਅੱਜ ਜੇਲ੍ਹ 'ਚ ਕਿਉਂ ਹਾਂ। ਯੁਆਪਾ ਵਿੱਚ ਜਦ ਛੋਟੇ ਛੋਟੇ ਨੌਜਵਾਨਾਂ 14-15 ਸਾਲ ਦੇ ਨੌਜਵਾਨਾਂ ਨੂੰ ਸਿੱਖਾਂ ਨੂੰ ਜੇਲ੍ਹ 'ਚ ਬੰਦ ਕੀਤਾ ਜਾਂਦਾ, ਪੇਂਟ ਕੀਤਾ ਜਾਂਦਾ ਕਿ ਜੀ ਇਹ ਤਾਂ ਉਗਰਵਾਦੀ ਹੈ, ਬਿਨਾਂ ਟਰਾਇਲ ਦੇ ਬਿਨਾਂ ਕਿਸੇ ਗੱਲ 'ਤੇ, ਇਹ ਤਾਂ ਜੀ ਉਗਰਵਾਦੀ ਹੈ। ਤਾਂ ਕਰਕੇ ਅੱਜ ਸੁਖਪਾਲ ਸਿੰਘ ਖਹਿਰਾ ਜੇਲ੍ਹ 'ਚ। ਜਗਰਾਉਂ ਦੀ ਕੋਠੀ ਵਿੱਚ ਜਦ ਇੱਕ MLA ਨਜਾਇਜ਼ ਕਬਜ਼ਾ ਕਰਦੀ ਹੈ NRA ਦੀ ਕੋਠੀ 'ਤੇ, ਉਹਦੇ 'ਚ ਬੜੀ ਇੰਪਰੂਵਮੈਂਟ ਕਰਦੀ ਹੈ, ਆਪਣੇ ਗਨਮੈਨਾਂ ਵਾਸਤੇ ਕਮਰੇ ਬਣਾ ਦਿੰਦੀ ਹੈ, ਪਾਵਰ ਆਫ ਅਟਰਨੀ ਫੋਰਜ ਕੀਤਾ ਜਾਂਦਾ, ਉਸ NRA ਦਾ ਘਰ ਦੀ ਕੋਠੀ ਦਾ ਕਬਜ਼ਾ ਵਾਪਸ ਦਵਾਇਆ ਸੁਖਪਾਲ ਸਿੰਘ ਖਹਿਰਾ ਨੇ ਉਸ MLA 'ਤੇ। ਅੱਜ ਰਿਟ ਇੱਕ ਹਾਈਕੋਰਟ ਵਿੱਚ ਕੇਸ ਚੱਲ ਰਿਹਾ ਜਿਹਦੇ ਵਿੱਚ CBI ਨੂੰ ਨੋਟਿਸ ਹੋਇਆ ਹੋਇਆ। ਇਹ ਗੁਨਾਹ ਹੈ ਸੁਖਪਾਲ ਸਿੰਘ ਖਹਿਰਾ ਦਾ। ਐਸੇ ਅਨੇਕੋਂ ਸਰ, ਮੈਂ ਤਾਂ ਅਕਸਰ ਪਾਪਾ ਨੂੰ ਮੈਂ ਰਿਸ਼ ਤੋਂ ਪਹਿਲਾਂ ਹੀ ਕਹਿੰਦਾ ਹੁੰਦਾ ਕਿ ਜਿੱਦਾਂ ਜਿੱਦਾਂ ਜਿੱਥੇ ਜਿੱਥੇ ਤੁਸੀਂ ਜਾਂਦੇ ਹੋ ਆਪਾਂ ਲਿਸਟ ਬਣਾ ਕੇ ਰੱਖੀਏ, ਸਾਨੂੰ ਪਤਾ ਹੋਇਆ ਕਿ ਆਪਾਂ ਕੀ ਕੀਤਾ ਅਤੇ ਕੀ ਵੱਡੇ ਗੁਨਾਹ ਕੀਤੇ। ਜਿੱਦਾਂ ਮਾਤੀਵਾੜੇ ਦਾ ਜਿਹੜਾ ਜੰਗਲ ਦਾ ਇੰਡਸਟਰੀ ਪਾਰਕ ਲੱਗਣਾ ਸੀ, ਉਸ ਧਰਨੇ 'ਤੇ ਗਏ ਸੁਖਪਾਲ ਸਿੰਘ ਖਹਿਰਾ, ਉਹ ਉਹਨਾਂ ਦਾ ਗੁਨਾਹ ਹੈ। ਨਿਤਾਬ ਜੀ, ਇੱਕ ਸਵਾਲ ਹੋਰ ਆ, ਹੋ ਸਕਦਾ ਥੋੜ੍ਹਾ ਜਿਹਾ ਨਿੱਜੀ ਸਵਾਲ ਹੋਵੇ ਕਿਉਂਕਿ, ਪਰ ਹੁਣ ਇਹ ਪਬਲਿਕ ਡੋਮੇਨ 'ਚ ਗੱਲ ਆ ਗਈ ਤਾਂ ਹੀ ਮੈਂ ਪੁੱਛ ਰਿਹਾ ਗਾ। ਸਵਾਲ ਨਿੱਜੀ ਆ, ਉਹ ਕਹਿੰਦੇ ਵੀ ਆਮਦਨ ਸੁਖਪਾਲ ਸਿੰਘ ਖਹਿਰਾ ਜਿਹੜੇ ਦੱਸਦੇ ਨੇ ਵੀ ਸਾਡੇ ਕੋਲ ਸਾਡੀ ਪਰਿਵਾਰਕ ਜਿਹੜੀ ਜ਼ਮੀਨ ਆ ਉਹਦੀ ਸਾਨੂੰ ਆਮਦਨ ਆਉਂਦੀ ਆ, ਸਾਡਾ ਹੋਰ ਕੋਈ ਕਾਰੋਬਾਰ ਨਹੀਂ ਜਿਵੇਂ ਬਹੁਤ ਸਾਰੇ ਲੋਕਾਂ ਦੇ ਹੋਰ ਕਾਰੋਬਾਰ ਹੁੰਦੇ ਆ, ਪਰ ਜਿਹੜਾ ਖਰਚਾ ਗਾ ਉਹ ਕਹਿੰਦੇ 6 ਕਰੋੜ ਕਰਤਾ, 4 ਲੱਖ ਇਨਕਮ ਟੈਕਸ ਭਰਤਾ, ਇਹਨਾਂ ਦੇ ਵਿਆਹ ਤੇ ਮਨੀਸ਼ ਮਲਹੋਤਰਾ ਵਰਗੇ ਡਿਜ਼ਾਈਨਰ ਆਉਂਦੇ ਨੇ, 28 ਲੱਖ ਦੇ ਲਹਿੰਗੇ ਪਾਈ ਜਾਂਦੇ ਨੇ, ਮਤਲਬ ਜਿਹੜਾ ਉਹ ਬਣਾਇਆ ਜਾਂਦਾ। ਮੈਂ ਤੁਹਾਨੂੰ ਦੱਸਦਾ ਹੋ ਕਿ ਇਹ ਜੋ ਤੁਸੀਂ ਜੋ ਇਹਦੇ ਪਿੱਛੇ ਜਿਹੜੀ ਜੋ ਬੰਦਾ ਇਹ ਬੋਲ ਰਿਹਾ, ਇਹਦੀ ਇਹ ED ਦੀ ਬੋਲੀ ਆ। ED ਜਦ ਰੇਡ ਕਰਦੀ ਹੈ ਸਾਡੇ ਘਰੇ, ਉਹ ਸਾਡੇ ਘਰੋਂ ਮੇਰੇ ਮੋਮ ਨੇ ਜਾਂ ਮੇਰੇ ਡੈਡ ਨੇ ਕੋਈ ਡਾਇਰੀਆਂ ਰੱਖੀਆਂ ਸੀ ਕਿ ਯਾਰ ਮਹਿਤਾਬ ਦਾ ਵਿਆਹ ਦਾ ਖਰਚਾ ਹੋਇਆ, ਟੈਂਟ ਵਾਲੇ ਨੂੰ 10,000, ਪਲੇਟਾਂ ਵਾਲੇ ਨੂੰ ਸਮੋਸੇ, ਯੇ ਵੋ, ਇਹ ਅਸੀਂ ਖਰਚਾ ਨੋਟ ਕਰ ਲਿਆ। ਠੀਕ ਹੈ ਜੀ। ਮੇਰੇ ਸਾਡੇ ਕੋਲ 50-55 acres ਸਰ ਜ਼ਮੀਨ ਆ, ਮੇਰੇ ਫਾਦਰ ਕੋਲ ਜੱਦੀ ਜ਼ਮੀਨ ਆ, ਸਾਡੇ ਕੋਲ ਇੱਕ ਸਾਡਾ ਬੈਂਕ ਚੱਲਦਾ ਪਿੰਡ ਦਾ ਲੋਕਲ ਬੈਂਕ ਸਾਡੀ ਜ਼ਮੀਨ 'ਤੇ ਆ, ਉਸ ਤੋਂ ਇਲਾਵਾ ਮੇਰੇ ਫਾਦਰ ਦੀ ਜਿਹੜੀ ਸੈਲਰੀ ਆਉਂਦੀ ਹੈ ਇਹਦੀ XYZ। ਕੀ ਕੀਤਾ ਇਹਨਾਂ ਨੇ ਕੈਲਕੂਲੇਟ, ਹੁਣ ਇਹਨਾਂ ਨੇ ਕੈਲਕੂਲੇਟ ਕਿੱਦਾਂ ਕੀਤਾ ਕਿ 6 ਕਰੋੜ 'ਤੇ ਸਾਡੇ ਦਿੰਦਾ, ਮੈਂ ਤੁਹਾਨੂੰ ਦੱਸਦਾ। ਇਹਨਾਂ ਨੇ ਇੱਕ ਤਾਂ ਡਾਇਰੀਆਂ ਚੱਕ ਲਈਆਂ ਸਾਡੀਆਂ ਜੀ, ਉਹਨਾਂ ਵਿੱਚ ਕੈਲਕੂਲੇਟ ਕੀਤਾ, ਉਹ ਡਾਇਰੀਆਂ ਸੀਗੀਆਂ ਮੇਰੇ ਸਿਸਟਰ ਅਤੇ ਮੇਰੇ ਵਿਆਹ ਦੀਆਂ। ਠੀਕ ਹੈ ਜੀ। ਹੁਣ ਇਹ ਐਲੀਗੇਟ ਕਰਦੇ ਆ, ਐਲੀਗੇਸ਼ਨ ਇਹਨਾਂ ਦੀ ਹੈ ਕਿ ਗੁਰਦੇਵ ਸਿੰਘ ਨੇ, ਅੱਛਾ ਚਲੋ ਪਹਿਲੇ ਮੈਂ ਦੱਸਦਾ, ਇੱਦਾਂ ਸਮਝਾਉਣਾ ਤੁਹਾਨੂੰ ਥੋੜ੍ਹਾ ਜਿਹਾ ਈਜ਼ੀਅਰ ਹੈ ਜੀ। ਇਹ 6 ਇਹਨਾਂ ਨੇ ਕੈਲਕੂਲੇਟ ਕਰ ਲਿਆ ਕਿ ਜੀ ਇਹਨਾਂ ਨੇ IT ਰਿਟਰਨ ਚੱਕ ਲਈਆਂ ਜੀ ਕਿ 2014 ਤੋਂ 2021 ਤੱਕ, ਇਹਨਾਂ ਨੇ 6 ਸਾਲ ਦਾ ਪੀਰੀਅਡ ਲਿਆ ਜੀ, 2020 ਤੱਕ, 2021 ਤੱਕ ਆਈ ਥਿੰਕ, ਅਤੇ ਇਹ 6 ਸਾਲਾਂ ਸਾਡੀ ITR ਚੱਕ ਲਈ, ਇਨਕਮ ਟੈਕਸ ਰਿਟਰਨ ਚੱਕ ਲਈ। ਰਿਟਰਨਸ ਵਿੱਚ ਉਹਨਾਂ ਨੇ ਕਿਹਾ ਕਿ ਤੁਹਾਡਾ ਜਿਹੜੀ ਆਮਦਨ ਹੈ ਉਹ ਬਣਦੀ ਹੈ 2 ਲੱਖ, ਨਹੀਂ 3 ਕਰੋੜ, ਨਹੀਂ 6 ਸਾਲ ਦੀ ਨਾ, 6 ਸਾਲ 3 ਕਰੋੜ ਸਮਥਿੰਗ, ਅਤੇ ਤੁਸੀਂ ਇਹਨਾਂ ਨੇ ਆਪਣੇ ਆਪ ਖਰਚਾ ਬਣਾ ਲਿਆ ਕਿ ਤੁਸੀਂ 6 ਕਰੋੜ ਰੁਪਇਆ ਖਰਚਾ। ਜਦ ਮੇਰੇ ਮੇਰਾ ਸਿਸਟਰ ਦਾ ਵਿਆਹ ਹੁੰਦਾ ਹੈ ਫਰਵਰੀ 2016 ਵਿੱਚ, ਮਾਰਚ 2015 ਤੋਂ, ਇੱਕ ਸੈਂਟਰਲ ਡੇਟ ਬਣਾ ਲਓ ਆਪਣੇ ਲਾਈਨ 'ਚ, ਮਾਰਚ 2015 ਤੋਂ ਗੁਰਦੇਵ ਸਿੰਘ ਜੇਲ੍ਹ 'ਚ, ਜੇਲ੍ਹ 'ਚ ਬੈਠਾ, ਸਾਨੂੰ ਫੰਡਿੰਗ ਤਾਂ ਨਹੀਂ ਕਰ ਸਕਦਾ ਨਾ, ਇਹਦਾ ਜੋ ਵੀ ਰਿੰਗ ਸੀਗਾ ਜੋ ਇਹਨਾਂ ਦੀ ਐਲੀਗੇਸ਼ਨ ਮੰਨ ਵੀ ਲਈਏ, ਤਾਂ 2015 ਤੋਂ ਪਹਿਲੇ ਸਾਨੂੰ ਪੈਸੇ ਭੇਜ ਦਊਗਾ। 2016 'ਚ ਮੇਰੀ ਸਿਸਟਰ ਦਾ ਵਿਆਹ ਹੋਇਆ, 2019 November ਨੂੰ ਵਿੱਚ ਮੇਰਾ ਵਿਆਹ ਹੋਇਆ। ਮੇਰੇ ਸਾਡੇ ਦੋਨਾਂ ਵਿਆਹਾਂ ਵਾਸਤੇ ਅਸੀਂ, ਮੇਰੇ ਫਾਦਰ ਨੇ ਸਾਡੀ ਟੋਟਲ ਐਨਸੈਸਟਰਲ ਜ਼ਮੀਨ 'ਤੇ ਲਿਮਟਾਂ ਚੱਕੀਆਂ। ਬਹੁਤ ਸਾਰੇ ਆਪਾਂ ਵਿਆਹ ਇੱਦਾਂ ਕਰਦੇ ਪੰਜਾਬੀ, ਫਿਰ ਜਦੋਂ ਅਕਾਊਂਟ ਸਾਡੇ 1-1 ਕਰੋੜ ਰੁਪਇਆ ਮੇਰੇ ਵਿਆਹ ਵਾਸਤੇ, ਸਾਡੇ ਵਿਆਹ ਵਾਸਤੇ ਲਿਆ, ਅਤੇ 1 ਲਿਮਿਟ ਸਾਡੀ ਪੁਰਾਣੀ ਚੱਲਦੀ ਸੀ, ਉਹ ਲਿਮਟਾਂ ਦੇ ਪੈਸੇ ਅਸੀਂ ਸਾਡੇ ਬੈਂਕ 'ਚ ਆਏ, ਕ੍ਰੈਡਿਟ ਹੋ ਜਾਂਦਾ, ਉਹਨੂੰ ਵਿਦਡਰਾਅ ਕਰਦੇ ਸੀ, ਵੈਂਡਰਸ ਨੂੰ ਪੈਸੇ ਦਿੰਦੇ ਸੀ ਅਤੇ ਡਾਇਰੀ 'ਚ ਲਿਖ ਲੈਂਦੇ ਸੀ। ਠੀਕ ਹੈ ਜੀ। ED ਨੂੰ ਅਸੀਂ ਇਹ ਜਵਾਬ ਦਿੱਤਾ ਕਿ ਆਹ ਸਾਡੇ ਲੋਨ ਅਕਾਊਂਟਸ ਹੈ ਅਤੇ ਇਹ ਇੱਥੋਂ ਪੈਸਾ ਗਿਆ। ED ਦਾ ਇਸ ਕੰਪਲੇਂਟ ਵਿੱਚ ਚਲਾਨ 'ਚ ਇਹ ਲਿਖ, ਉਹਨਾਂ ਦਾ ਇਹ ਮੰਨਣਾ ਹੈ ਕਿਉਂਕਿ ਤੁਹਾਡੀ ਜਿਹੜੀ ਲਿਮਿਟ ਹੈ ਐਗਰੀਕਲਚਰਲ ਪਰਪਸਿਸ ਵਾਸਤੇ ਸੀ, ਤੁਸੀਂ ਉਹਨੂੰ ਕਿਸੇ ਹੋਰ ਕਾਰਨ ਵਾਸਤੇ ਨਹੀਂ ਯੂਜ਼ ਕਰ ਸਕਦੇ ਸੀ, ਇਟ ਇਜ਼ ਓਨਲੀ ਫੋਰ ਐਗਰੀਕਲਚਰਲ ਪਰਪਸਿਸ, ਅਤੇ ਅਸੀਂ ਇਹ ਮੰਨਦੇ ਨਹੀਂ ਕਿ ਤੁਹਾਡਾ ਵਿਆਹ ਦਾ ਖਰਚਾ। 3.5 ਕਰੋੜ ਦਾ ਡਿਫਰੈਂਸ ਮੰਨਦੇ ਹੈ ਐਕਸਪੈਂਡੀਚਰ ਅਤੇ ਇਨਕਮ 'ਚ। ਠੀਕ ਹੈ ਜੀ। 98 ਲੱਖ ਦੀਆਂ 2 ਕਿਸ਼ਤਾਂ 2 ਲਿਮਿਟਾਂ, 2 ਕਰੋੜ ਹੋ ਗਏ, ਅਤੇ ਇੱਕ ਹਾਂ ਸਾਡੇ ਜੋ ਐਨਸੈਸਟਰਲ ਜ਼ਮੀਨ 'ਤੇ ਜਿਹੜਾ ਠੇਕਾ ਆਉਂਦਾ, ਮੇਰੇ ਫਾਦਰ ਐਕਟਿਵ ਪੋਲੀਟਿਕਸ ਵਿੱਚ ਹੈ ਪਿਛਲੇ 30 ਸਾਲਾਂ ਤੋਂ, ਖੇਤੀ ਅਸੀਂ ਉੱਥੇ ਜਿਹੜੇ ਆਪਣੇ ਸੀਗਾ ਇਹ ਦਿੱਤੀ ਹੋਈ ਸੀ ਸਾਡੇ ਠੇਕੇ 'ਤੇ, ਠੇਕੇ 'ਤੇ ਸਾਡਾ ਤੁਸੀਂ ਲਾਓ ਦੁਆਬੇ 'ਚ, ਤੁਹਾਡੇ ਆਈ ਥਿੰਕ ਮਾਲਵੇ 'ਚ ਤਾਂ ਜ਼ਿਆਦਾ ਬਹੁਤ,
ਸਾਡਾ ਠੇਕਾ 50-55,000 ਰੁਪਇਆ ਬੰਦਾ ਸੀ ਕਿੱਲੇ ਦਾ 6 ਸਾਲ ਦਾ ਇਨਟੂ 50 ਕਿੱਲੇ ਲਾਓ ਪਹਿਲੇ ਤੁਸੀਂ ਆਪ ਕਾਊਂਟ ਕਰੋ ਕਿੰਨੇ 12 ਲੱਖ ਰੁਪਇਆ ਕੁਝ ਸਾਲ ਦਾ ਬੰਦਾ ਇਨਟੂ 6 ਕਰ ਦੋ ਉਹ ਪੂਰੀ 3 ਕਰੋੜ 50 ਲੱਖ ਵਿੱਚ ਉਹ ਗੱਲ ਬੈਠਦੀ ਜਾ ਕੇ ਇਹ ਸਾਰੀਆਂ ਗੱਲਾਂ ਈਡੀ ਨੂੰ ਡਿਸਕਲੋਜ਼ ਕਰ ਚੁੱਕੇ ਹਨ ਸਰ ਤੋ ਜਿਹੜਾ ਵੀ ਇਹ ਤੁਹਾਡੀ ਬੋਲੀ ਬੋਲ ਰਿਹਾ ਉਹ ਬੀਜੇਪੀ ਜਾਂ ਈਡੀ ਦੀ ਉਹਨਾਂ ਨੇ ਚਲਾਨ ਪੜਿਆ ਉਹਨਾਂ ਨੇ ਕਿਹਾ ਕਿ ਜੋ ਈਡੀ ਕਹਿ ਰਹੀ ਹੈ ਉਹ ਸੱਚ ਹੀ ਹੋਣਾ ਇਹ ਸਾਰੀਆਂ ਗੱਲਾਂ ਹੁਣ ਦੇਖੋ ਇਹ ਟ੍ਰਾਇਲ ਚੱਲਣਾ ਸਾਡਾ ਅਸੀਂ ਇਹ ਟ੍ਰਾਇਲ ਵਿੱਚ ਰੱਖਾਂਗੇ ਸੱਚ ਸਾਹਮਣੇ ਆ ਜਾਊਗਾ ਹੁਣ ਮੇਰਾ ਮਹਿਤਾਬ ਜੀ ਲਾਸਟ ਸਵਾਲ ਆ ਪਹਿਲੂ ਵਾਰ ਤੋਂ ਸਮਾਪਤੀ ਕਰਦੇ ਆ ਹੁਣ ਜਿਵੇਂ ਕੱਲ ਵੀ ਕੋਰਟ ਦੀ ਹੀਅਰਿੰਗ ਹੋਈ ਆ ਉਸ ਤੋਂ ਬਾਅਦ ਹਰੇ ਹੋਰ ਚੀਜ਼ਾਂ ਚੱਲੀਆਂ ਹੁਣ ਗੱਲ ਕਿੱਥੇ ਖੜੀ ਆ ਤੇ ਕਿੱਥੇ ਜਾ ਕੇ ਨਿਬੜੂ ਸੋਨੂੰ ਕੀ ਲੱਗਦਾ ਇਹ ਪੋਲੀਟੀਕਲੀ 2000 ਕਿਉਂਕਿ 24 ਦੀਆਂ ਚੋਣਾਂ ਵੀ ਨੇੜੇ ਆ ਉਹ ਵੀ ਚਲੋ ਪੋਲੀਟੀਕਲ ਤੁਸੀਂ ਪਰਿਵਾਰ ਨਾਲ ਬਿਲੋਂਗ ਕਰਦੇ ਹੋ ਉਹ ਵੀ ਤੁਹਾਨੂੰ ਧਿਆਨ 'ਚ ਰੱਖਣਾ ਪੈਂਦਾ ਬਹੁਤ ਕੁਝ ਦੇਖਣਾ ਪੈਂਦਾ ਤੁਹਾਨੂੰ ਕੀ ਲੱਗਦਾ ਵੀ ਇਹ ਗੱਲ ਖੜੂਗੀ ਕਿੱਥੇ ਦੇਖੋ ਜਿਹੜੀ ਮੈਂ ਜਿੱਦਾਂ ਪੜ੍ਹਦਾ ਇਹ ਜਿਹੜਾ ਅਰੈਸਟ ਸੀਗੀ ਇਹ ਸੁਪਰੀਮ ਕੋਰਟ ਦੇ ਆਰਡਰ ਦੀ ਉਲੰਘਣਾ ਜੀ ਅਸੀਂ ਉਹਨੂੰ ਮੈਂ ਅੱਜ ਦੁਪਹਿਰੇ ਜਦ ਆਪਣੀ ਗੱਲ ਹੋਈ ਮੈਂ ਲੋਇਰਸ ਨਾਲ ਹੀ ਬੈਠਾ ਸੀ ਅਸੀਂ ਇੱਕ ਸੋਚ ਕਰ ਰਹੇ ਹਾਂ ਕਿ ਅਸੀਂ ਉਹਦੀ ਉਹਨੂੰ ਫੋਲੋ ਅਪ ਕਰਾਂਗੇ ਜੋ ਵੀ ਅਸੀਂ ਕਰਨਾ ਮੈਂ ਅੱਜ ਨਹੀਂ ਦੱਸੂਗਾ ਜੀ ਜਿੱਥੇ ਤੱਕ ਬੇਲ ਦੀ ਗੱਲ ਹੈ ਉਹ ਅਸੀਂ ਲੋਅਰ ਕੋਰਟ 'ਚ ਬੇਲ ਲਾਵਾਂਗੇ ਅਤੇ ਉਸ ਤੋਂ ਬਾਅਦ ਜੇ ਨਹੀਂ ਮਿਲਦੀ ਤਾਂ ਹਾਈ ਕੋਰਟ ਆਵਾਂਗੇ ਬਾਕੀ ਇਲੈਕਸ਼ਨਾਂ ਦੇ ਬਾਰੇ ਤਾਂ ਮੈਂ ਕੁਛ ਨਹੀਂ ਕਰ ਸਕਦਾ ਸਾਡੀ ਟਾਈਮਿੰਗ ਆਫ ਅਰੈਸਟ ਇੱਦਾਂ ਦੀ ਹੁੰਦੀ ਹੈ 2021 ਨਵੰਬਰ 10 ਨੂੰ ਸਾਡਾ ਅਰੈਸਟ ਪਾਇਆ ਜਾਂਦਾ 20 ਫਰਵਰੀ ਨੂੰ ਵੋਟਿੰਗ ਸੀ ਉਹ ਚੱਕ ਦੇ ਦੇਵਾਂਗੇ ਜੀ ਇਲੈਕਸ਼ਨਾਂ ਦਾ ਟਾਈਮ ਪਤਾ ਨਹੀਂ ਕੀ ਕਰ ਲਾਂਗੇ ਅਸੀਂ ਬਟ ਇਹ ਜਾਣਦੇ ਨਹੀਂ ਅੱਜ ਮੈਂ ਤੁਹਾਡੇ ਰਾਹ ਤੁਹਾਡੇ ਇਸ ਮੀਡੀਅਮ ਤੋਂ ਮੈਂ ਸਭ ਤੋਂ ਪਹਿਲਾਂ ਤਾਂ ਜੀ ਪਰਮਾਤਮਾ ਦਾ ਧੰਨਵਾਦ ਕਰਦਾ ਕਿ ਦੇਖੋ ਮੇਰੇ ਫਾਦਰ ਹਜੇ ਜੇਲ੍ਹ 'ਚ ਹੈ ਸਭ ਕੁਛ ਇੱਦਾਂ ਲੱਗਦਾ ਕਿ ਯੂਨੋ ਕਾਲੇ ਬੱਦਲ ਛਾਏ ਹੋਏ ਪਰ ਮੈਨੂੰ ਜਿਸ ਲੈਵਲ ਦਾ ਮੇਰੇ ਤੱਕ ਲੋਕਾਂ ਨੇ ਪਹੁੰਚ ਕੀਤੀ ਜੀ ਮੈਨੂੰ ਹੌਸਲਾ ਦਿਵਾਇਆ ਔਰ ਕਿਉਂਕਿ ਇਹ ਮੇਰੇ ਨਾਲ ਪਹਿਲੀ ਵਾਰ ਨਹੀਂ ਹੋ ਰਿਹਾ ਐਤਕੀ ਮੈਂ ਥੋੜ੍ਹਾ ਜਿਹਾ ਹੋਰ ਹੌਸਲੇ ਨਾਲ ਇਸ ਨੂੰ ਫੇਸ ਕਰ ਸਕਦਾ ਪਰ ਤੁਸੀਂ ਇਮੈਜਿਨ ਕਰੋ ਡਰੱਗਸ ਕੇਸ ਵਿੱਚ ਤੁਹਾਨੂੰ ਜੇਲ੍ਹ 'ਚ ਅੰਦਰ ਡੱਕਿਆ ਹੋਏ ਅਤੇ ਤੁਹਾਨੂੰ ਗਰਾਊਂਡ ਲੈਵਲ ਤੋਂ ਇੰਨੀ ਸਪੋਰਟ ਮਿਲ ਰਹੀ ਹੋਵੇ ਅਕਰੋਸ ਪਾਰਟੀ ਲਾਈਨਸ ਸੋ ਅੱਜ ਤਾਂ ਮੈਨੂੰ ਅੱਜ ਕੱਲ੍ਹ ਤਾਂ ਮੈਨੂੰ ਪਿਛਲੇ 2-3 ਦਿਨਾਂ 'ਚ ਤਾਂ ਝਾੜੂ ਵਾਲਿਆਂ ਦੇ ਬਹੁਤ ਫੋਨ ਆਏ ਕਿ ਜੀ ਜੋ ਵੀ ਹੈ ਖਹਿਰਾ ਸਾਹਿਬ ਬੋਲਦੇ ਸੀਗੇ ਅਤੇ ਇਹਨਾਂ ਨਾਲ ਜੋ ਹੋਇਆ ਗਲਤ ਹੋਇਆ ਜੇ ਜੇ ਬੋਲਣਾ ਸੀ ਜੇ ਬੋਲਣ ਦੀ ਸਜ਼ਾ ਦੇਣੀ ਸੀ ਤਾਂ ਬੋਲ ਕੇ ਦਿਓ ਮੈਂ ਤੁਹਾਡੇ ਬਾਰੇ ਬੋਲਦਾ ਕਿ ਜੀ ਰਤਨ ਤੁਸੀਂ ਐਕਸ ਵਾਈ ਜ਼ੈਡ ਕਰ ਦਿਓ ਤੁਸੀਂ ਕਹੋ ਕਿ ਨਹੀਂ ਜੀ ਮੈਂ ਨਹੀਂ ਕਰਦਾ ਮੈਂ ਤੁਹਾਡੇ ਬਾਰੇ ਕੁਝ ਬੋਲਦਾ ਤੁਸੀਂ ਕਹੋ ਕਿ ਚੱਲ ਬਤਾ ਜੇਲ੍ਹ ਚੱਲੀਏ ਸੋ ਦੈਟ ਇਜ਼ ਰੋਂਗ ਮੈਂ ਅਵਲ ਤਾਂ ਪਰਮਾਤਮਾ ਦਾ ਧੰਨਵਾਦ ਕਰਦਾ ਜੀ ਜਿਹਨਾਂ ਨੇ ਜੇਲ੍ਹ 'ਚ ਹੁੰਦੇ ਹੋਏ ਵੀ ਅੱਜ ਸਾਡਾ ਮਨੋਬਲ ਅਵਲ ਤਾਂ ਠੀਕ ਰੱਖਿਆ ਔਰ ਇੱਕ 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 ਸੋਚ ਬਣਾਈ ਕਿ ਯਾਰ ਖਹਿਰੇ ਨਾਲ ਧੱਕਾ ਹੋ ਗਿਆ ਔਰ ਦੂਜੀ ਗੱਲ ਮੈਂ ਕਾਂਗਰਸ ਪਾਰਟੀ ਦੀ ਲੀਡਰਸ਼ਿਪ ਨੂੰ ਥੈਂਕ ਕਰਦਾ ਖੜਗੇ ਜੀ ਰਾਹੁਲ ਗਾਂਧੀ ਤੋਂ ਲੈ ਕੇ ਪੰਜਾਬ ਪ੍ਰੈਜ਼ੀਡੈਂਟ ਰਾਜਾ ਵੜਿੰਗ ਜੀ ਸੀ ਐਲ ਪੀ ਲੀਡਰ ਪ੍ਰਤਾਪ ਬਾਜਵਾ ਸਾਹਿਬ ਸਾਰੇ ਫਾਰਮਰ ਮਿਨਿਸਟਰਸ ਐਮ ਐਲ ਏਜ਼ ਸਾਰਿਆਂ ਨੇ ਮੇਰੇ ਤੱਕ ਪਹੁੰਚ ਕੀਤੀ ਕਈ ਅਸੀਂ ਗਵਰਨਰ ਕੋਲ ਗਏ ਕਈ ਮੇਰੇ ਫਾਦਰ ਦੇ ਅਰੈਸਟ ਹੋਣ ਤੋਂ ਬਾਅਦ ਥਾਣੇ ਮਿਲਣ ਗਏ ਕਈ ਸਰ ਜਿੱਦਾਂ ਬਾਜਵਾ ਸਾਹਿਬ ਤ੍ਰਿਪਤ ਬਾਜਵਾ ਸਾਹਿਬ ਐਡੇ ਸੀਨੀਅਰ ਲੀਡਰ ਨੇ ਕੱਲ੍ਹ ਆ ਕੇ ਰਿਮਾਂਡ 'ਚ ਉੱਤੇ ਬੈਠੇ ਰਹੇ ਗਰਮੀ ਵਿੱਚ ਸੋ ਸਾਰੀ ਕਾਂਗਰਸ ਲੀਡਰਸ਼ਿਪ ਦਾ ਮੈਂ ਧੰਨਵਾਦ ਕਰਦਾ ਔਰ ਸਭ ਤੋਂ ਜ਼ਿਆਦਾ ਮੈਂ ਧੰਨਵਾਦ ਕਰਦਾ ਪੰਜਾਬ ਦੇ ਲੋਕਾਂ ਦਾ ਜੀ ਕੱਲ੍ਹ ਉੱਥੇ ਮੈਨੂੰ ਬੜੀ ਗੱਲ ਟੱਚ ਕੀਤੀ ਅਸੀਂ ਜਲਾਲਾਬਾਦ ਕੋਰਟ ਵਿੱਚ ਗਏ ਉੱਥੇ ਇੱਕ ਮੈਂ ਮੇਰੇ ਫਾਦਰ ਦੇ ਪੋਸਟ ਤੋਂ ਮੈਂ ਇੱਕ ਪੋਸਟ ਵੀ ਪਾਈ ਹੈ ਡਿੰਪਲ ਛਾਬੜਾ ਇੱਕ ਨਾਮ ਦਾ ਉੱਥੇ ਮੁੰਡਾ ਉਹਨਾਂ ਦਾ ਸਾਰਾ ਕੰਮ ਰਨ ਕਰਦੇ ਉਹ ਖਾਣੇ ਖੁਣੇ ਦਾ ਉੱਥੇ ਉਹਨਾਂ ਦੇ ਬੜੀ ਵੱਡੀ ਸ਼ੋਪ ਹੈ ਅਤੇ ਉਹਨਾਂ ਨੇ ਮੈਨੂੰ ਸਵੇਰੇ ਜਦੋਂ ਮੈਂ ਉੱਥੇ ਪਹੁੰਚਿਆ ਤਾਂ ਮੈਨੂੰ ਕਈਆਂ ਨੇ ਆ ਕੇ ਕਿਹਾ ਕਿ ਮਹਿਤਾਬ ਉੱਥੇ ਇੱਕ ਬੰਦਾ ਹੈ ਉਹ ਪੈਸੇ ਨਹੀਂ ਲੈ ਰਿਹਾ ਆਪਣੇ ਸਪੋਰਟਰਾਂ ਤੋਂ ਚਾਹ ਪਾਣੀ ਨਾਸ਼ਤਾ ਕਿਉਂਕਿ ਅਸੀਂ ਫਾਜ਼ਿਲਕਾ ਤੋਂ ਬੁਲਾਏ ਫਾਜ਼ਿਲਕਾ ਆਏ ਸੀ ਸਾਰੇ ਅਤੇ ਸਾਰਿਆਂ ਨੇ ਆ ਕੇ ਨਾਸ਼ਤਾ ਨੁਸ਼ਤਾ ਚਾਹ ਪੀਤੀ ਤਾਂ ਮੈਨੂੰ ਕਹਿੰਦਾ ਕਿ ਯਾਰ ਉਹ ਬੰਦਾ ਚਾਹ ਪੈਸੇ ਨਹੀਂ ਲੈ ਰਿਹਾ ਕਿਸੇ ਤੋਂ ਅਤੇ ਮੈਨੂੰ ਬੜਾ ਹੋਇਆ ਫੀਲ ਮੈਂ ਉਹਨੂੰ ਜਾ ਕੇ ਮਿਲ ਕੇ ਆਇਆ ਮੈਂ ਕਿਹਾ ਤੁਸੀਂ ਕਦੀ ਖਹਿਰਾ ਸਾਹਿਬ ਨੂੰ ਮਿਲੇ ਹੋ ਕਹਿੰਦਾ ਨਹੀਂ ਮੈਂ ਮਿਲਿਆ ਤਾਂ ਨਹੀਂ ਜੀ ਪਰ ਮੈਂ ਜਾਣਦਾ ਹੈ ਕੌਣ ਹੈ ਅਤੇ ਮੈਂ ਕਿਹਾ ਸਰ ਇੱਦਾਂ ਨਾ ਕਰੋ ਕਿਉਂਕਿ ਅੱਜ ਤਾਂ ਬੰਦੇ ਬਹੁਤ ਆਉਣੇ ਆ ਜੀ 8-9 ਹਜ਼ਾਰ ਮੈਨੂੰ ਲੱਗਦਾ 12-15 ਸੌ ਬੰਦਾ ਸੀ ਉੱਥੇ ਕੱਲ੍ਹ ਅਤੇ ਉਹ ਸਾਰਿਆਂ ਨੇ ਕਿਸੇ ਨਾ ਕਿਸੇ ਟਾਈਮ ਚਾਹ ਜਾਂ ਪਾਣੀ ਜਾਂ ਨਾਸ਼ਤਾ ਜਾਂ ਕੁਛ ਖਾਧਾ ਉੱਥੇ ਮੈਂ ਕਿਹਾ ਸਰ ਇੱਦਾਂ ਨਾ ਕਰੋ ਕੁਛ ਮੋਟਾ ਮੋਟਾ ਅਮਾਊਂਟ ਦੱਸ ਦਿਓ ਉਹਨੇ ਸਰ ਉਹਨਾਂ ਨੇ ਮੇਰੇ ਤੋਂ ਪੈਸੇ ਨਹੀਂ ਲਏ ਨਹੀਂ ਤਾਂ ਕੀ ਉਹਨਾਂ ਦਾ ਕੀ ਨਾਤਾ ਖਹਿਰਾ ਨਾਲ ਕਿਉਂ ਨਹੀਂ ਲਊਂਗਾ ਜੇ ਮੈਂ ਮੇਰਾ ਇੱਦਾਂ ਦਾ ਕੰਮ ਹੋਏ ਜਿੱਥੇ ਮੈਂ ਖਾਣਾ ਸਰਵ ਵਗੈਰਾ ਕਰਦਾ ਹਾਂ ਜਾਂ ਕੁਛ ਹੋਏ ਮੈਂ ਤਾਂ ਸੋਚੂਗਾ ਕਿ 12-1200 ਬੰਦਾ ਆ ਰਿਹਾ ਮੇਰੇ ਤਾਂ ਮੌਜਾਂ ਮੈਂ ਤਾਂ ਪੈਸਾ ਕਮਾਊਂਗਾ 15-20 ਹਜ਼ਾਰ ਰੁਪਇਆ ਲੈ ਕੇ ਜਾਊਂ ਉਹਨਾਂ ਨੇ ਮੇਰੇ ਸਾਡੇ ਤੋਂ ਪੈਸੇ ਨਹੀਂ ਲਏ ਸਰ ਯਕੀਨ ਮੰਨਿਓ ਔਰ ਅੱਜ ਸੋਸ਼ਲ ਮੀਡੀਆ 'ਤੇ ਉਹ ਸਾਰੀ ਜਗ੍ਹਾ ਵਾਇਰਲ ਹੋ ਰਹੀ ਉਹ ਪੋਸਟ ਜੀ ਸੋ ਐਸੇ ਲੋਕ ਨੇ ਔਰ ਇੱਦਾਂ ਦੀ ਇੱਕ ਸੋਚ ਬਣ ਚੁੱਕੀ ਹੈ ਇਹਦੇ ਵਾਸਤੇ ਵੀ ਮੈਂ ਲੋਕਾਂ ਦਾ ਧੰਨਵਾਦ ਕਰਦਾ ਜੀ ਮੇਰੇ ਫਾਦਰ ਦੇ ਕੀਤੇ ਹੋਏ ਕੰਮ ਜਦ ਪੰਜਾਬ ਵਿੱਚ ਕੋਈ ਨੌਜਵਾਨ ਨਸ਼ੇ ਦੇ ਕਾਰਨ ਮਰਦਾ ਸਰ
पंजाब चो एक लीडर जाता वो घर जे तुम अवल तो जे तुम ड्रग डीलिंग वाले काम इदा के काम चो ना तुम सीएम की अखा च अखा ही नहीं पा सकते तुम पिछे रहोगे कि हाँ यार ये तो चंगा है बड़ा वधिया सरकार बहुत वधिया काम करती जिदा अज झाड़ू के सारे लीडर ने कि यार बंदा ही बहुत वधिया खुशामद कर सकते सुखपाल खेरा द फैक्ट के वह किसी की खुशामद नहीं करते अनख नाल रेंदे है यदा मतलब यह है कि उन्होंने अंदर दिल साफ है और कर जड़िया आदत ने वो सारिया चंगी ने सो मेरे फादर के किए हुए कामों का फल हूँ मैनू मिल रहा इस टाइम हाँ वो तो जेल च बैठे ने शायद वह औखे होने हूँ इस टाइम पर सूँ यह भी कहा गया कि बहुत सख्ती की गई है जी कुछ भी नहीं मतलब निकी मोटी सहूलत नहीं नहीं चाहिए सहूलत इन्हें रखो तुम सहूलत अपन सुखपाल सिंह खहरा ने तो यह झल लिया सर मैं परमात्मा अगे अरदास करदा कि भगवंत मान दी लत्त भी परमात्मा जान बख्शे क्योंकि शायद उत्तों झलना हो महताब जी तुम समय थैंक यू सर थैंक यू सो ये महताब सिंह खहरा सो इन्होंने अपने परिवार का पक्ष रखा अपने पिता का पक्ष रखा क्योंकि बहुत सारे जोड़े इंटरव्यू आ जां प्रेस कॉन्फ्रेंसिस इन्हां दे परिवार के खिलाफ जां सुखपाल सिंह खहरा के खिलाफ हो रहे थे ये सवालों की अहमियत भी कितने ना कितने बनती है क्योंकि जो दो धिर आमो सामने होंदिया उदो आरोप भी लगते एक दूजे के उत्ते तो लोगों भी जानने लिए अहम हो जाता लोग सवाल भी पूछते भी मीडिया जाके सवाल करे परिवारों भी असल दे विच गल की आ रौला की आ पर हुण आने वाला वक्त दसूगा भी हुण अदालत ने की फैसला करना गा जां सुखपाल सिंह खहरा की आने वाले दिनों च बेल हुंदी आ जां नहीं हुंदी अगे फिर हाजिर होवांगे किसी होर मुलाकात दे नाल हुण अपने दोस्त रतनदीप सिंह धालीवाल नूं दिओ इजाजत तुसीं अपना समां दित्ता जी धन्नवाद।